नमस्कार सत श्री अकाल अते जी आयां नूं। हैलो ग्लोबल पंजाब शो च नॉर्थ अमेरिका दे ग्लोबल पंजाब टीवी दे अते कैनेडा दे चैनल पंजाबी दे दर्शकों का स्वागत है। अज आपां गल करांगे पंजाब दे विरोधी धिरां दी कि वो राज च अपनी भूमिका बाखूबी निभा रहे ने, की सरकार विरोधी धिर की परवाह ना करते हुए अपनी मनमर्जी कर रही है। इस मसले पर असी तुहाडे विचार भी जानने चाहांगे, पर उस तो पहलों मैं नवे जुड़े दर्शकों नूं अज भी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 अते ईस्टर्न टाइम मुताबिक शामी 8:30 मंडे तो फ्राइडे लाइव देख सकते जे। कैनेडा दे कुछ हिस्सों खास करके ब्रिटिश कोलंबिया दे हिस्सों इस शो नूं साडे दर्शक हाली लाइव नहीं देख सकते। इस शो दे कुछ रिपीट शो भी हुंदे ने जदों तुसीं सारे दर्शक पुरानी रिकॉर्डिंग सुन सकते जे। वैसे पुराने शो जिहड़े ने वो यूट्यूब ते भी उपलब्ध ने। मैनूं बड़ी खुशी है कि बहुत सारे दुनिया के हिस्सों के यूट्यूब के पुराने शो वेख के सानू लोग ईमेल्स साढ़े जिहड़े सज्जन आ ईमेल्स भी सानू कर रहे हैं। हुण अज दा मसला, भावें पंजाब 2017 दीआं चोणां हाली 14-15 महीने दूर ने, पर इंज लग रहा है कि चोणां दा बिगल जिहड़ा वा वह वज चुका वा। जे राज च हो रही रैलियां दा आपां हिसाब किताब लाईए तां एक तरीके नाल चोण प्रचार जिहड़ा वा वह शुरू हो गया लगता है, लेकिन जिहड़ी रोज़मर्रा की जिंदगी आ उन्हां दे उहदे च लोकां दीआं मुश्किलां ज्यों ते त्यों ने। इंज लग रहा है कि सरकार अते इस दे समर्थक अपनी मनमर्जी कई तरीके नाल मनमर्जी जिहड़ी आ उह कर रहे आ। तुसीं वेख्या ही है कि ट्रांसपोर्ट सैक्टर च पिछले कुछ महीनों च किवें कई निजी बस कंपनियां ने लोगों नूं परेशान किया है। अज दीआं अखबारां दे विच वी एक खबर है कि एक निजी बस कंपनी जो जार बस कंपनी ने एक जिहड़ा साइकिल चालक सीगा उहनूं कुचल के मार दिता। उत्थे कुछ विरोधियां विरोध दे धिरां ने उत्थे लोगों ने उत्थे प्रदर्शन भी किए ने। ये लुधियाणा चंडीगढ़ रोड के उत्ते कोई वाकया होया सीगा। इन्हां कंपनियां खिलाफ़ जिन्हां च ऑर्बिट एविएशन, डब वली ट्रांसपोर्ट अते जिवें मैं अज दस्सिया कि जो जार ट्रांसपोर्ट इहो जिहियां बसां जिहड़ियां वा शामिल है। कई थावां ते रोस मुजाहरे भी होए, एक रोस मुजाहरा कल भी यानी वीरवार नूं भी होया। इस तरह ही रेत अते बजरी दे माफिया उत्ते भी इनफैक्ट उहदे ते भी रोस मुजाहरे हुंदे रहे ने। हाली भी जिहड़ा माफिया वा रेत ते बजरी दा माफिया वह कई थावां ते सरगर्म है। कुछ महीने पहलों सरकार ने दावा किया सी कि उसने एक सिस्टम बनाता वा जिस के तहत लोगों जी रेत आ और बजरी एक सस्ते रेटा पर मिलेगी, पर इंज लग रहा कि वो सिर्फ एक प्रोमिस सी, एक तरीके का टोंग सी। 3 दिन पहला एक रिपोर्ट तुसीं अखबारों के वेखी होगी कि अजनाला तहसील जो अमृतसर दे विच आ उत्थे मीडिया दे विच काफ़ी रिपोर्ट्स आईयां, उत्थे मुजाहरे भी होए। बाद च जी डिस्ट्रिक्ट एडमिनिस्ट्रेशन है जिला दी प्रशासन है उत्थों दा, उन्हां ने जाँच के हुक्म भी दिते ने। इहो जिहियां जाँच हुंदियां रहिंदियां, कोई बहुत ही गल निकल के आउंदी नहीं। 2 दिन पहला इसे तरह कुछ रसूख वाले नजायज़ शराब कढ़न वाले लोगों ने पुलिस के कुछ कर्मचारियों को बटाला के नेड़े शरेआम कुटिया भी सी। इहो जिहियां घटनावां तो जापदा है कि यह सब कुछ कि इस करके तो नहीं हो रहा कि विरोधी धिर अपनी जिहड़ी भूमिका वा वह नहीं निभा रहे। वैसे तो पिछलियां विधानसभा ते लोकसभा चोणां दे विच जे तो आप नज़र मारीे जे आप आंकड़े देखिए तो विरोधी धिर कोई बहुते कमज़ोर नहीं ने। 2012 दीआं चोणां च कांग्रेस नूं उदों 46 सीटां मिलियां सी, बाद च उन्हां दे दो जिहड़े ओह डिफेक्ट कर गए जिहड़े MLA सी, बाद 44 सीटां रह गईआं। पर फिर भी इनफैक्ट वोट शेयर जे वेखीए तो कांग्रेस नूं करीब 40% वोट शेयर मिलिया सी, जो अकाली भाजपा जिहड़ी सत्ता च आई उहदा तो सिर्फ 2% घट सी। सो काफ़ी वोट मिली सी। इस तरह ही लोकसभा चोणां चों 13 सीटां जिवें लोकसभा दीआं सीटां वा उहदे चों आप ते कांग्रेस दे जे विरोधी धिर मेन दो ही आ, इन्हां दीआं आपां कंबाइंड सीटां वेखीए तो 13 चों 7 सीटां इन्हां दे बनदियां, अध तो वध सीटां इन्हां दे बनदियां। इस तरह ही जे वोट शेयर इन्हां दा वेखीए तो अध तो कितें वध है उन्हां दा वोट शेयर, 57% वोट शेयर इन्हां दोवां पार्टियां दा। पर इस दे बावजूद विरोधी धिर अपनी भूमिका बाखूबी क्यों नहीं निभा रहे? मेरा ख्याल है ये 2-3 कारण ने, बाकी तुसीं कारण दसोगे कि विरोधी धिर जिहड़े आ उन्हां दी की कमजोरी है। एक तां ये कि आपां नूं पता ही है कि दोवें विरोधी धिर जिहड़े आ उन्हां दी अंदरूनी फुट जिहड़ी आ बहुत ज़्यादा वा, कांग्रेस होवे या आप होवे। कांग्रेस जिहड़ा वा 2-3 धड़ियां च वंडिया वा, अमरिंदर धड़ा, बाजवा धड़ा, भट्ठल धड़ा, उधर होर भी 2-3 लीडर ने। इस तरह ही आप दे 4 मैंबर जिहड़े आ 2-2 च वंडे आ, 2 एक पासे ते 2 एक पासे। इहो ही कारण है कि जिहड़ी सत्ताधारी जिहड़ी पार्टी आ वो जिहड़ी आ वो अपनी मर्जी करदी आ।
ਕਾਂਗਰਸ ਦੇ ਲੀਡਰ ਖਾਸ ਕਰਕੇ ਇਨਫੈਕਟ ਦੂਜਾ ਕਾਰਨ ਜਿਹੜਾ ਮੇਰੇ ਹਿਸਾਬ ਨਾਲ ਉਹ ਇਹ ਆ ਕਿ ਬਹੁਤ ਸਾਰੇ ਇਹੋ ਜਿਹੇ ਕਾਰੋਬਾਰ ਆ ਜਿਨ੍ਹਾਂ ਦੇ ਵਿੱਚ ਕਾਂਗਰਸ ਦੇ ਲੀਡਰ ਜਿਹੜੇ ਆ ਉਹ ਆਪ ਲਿਪਤ ਨੇ। ਤੁਸੀਂ ਵੇਖਿਆ ਹੀ ਆ ਬੱਸਾਂ ਦਾ ਮਸਲੇ, ਬੱਸਾਂ ਦਾ ਕਾਰੋਬਾਰ, ਸ਼ਰਾਬ ਦਾ ਕਾਰੋਬਾਰ, ਇਹ ਬਹੁਤ ਸਾਰੇ ਪੋਲੀਟੀਸ਼ੀਅਨ ਚਲਾ ਰਹੇ ਆ, ਉਹਦੇ 'ਚ ਕਾਂਗਰਸ ਵਾਲੇ ਵੀ ਸ਼ਾਮਿਲ ਆ, ਕਿਉਂਕਿ ਉਹਨਾਂ ਨੇ ਆਪਣੇ ਇਹੋ ਜਿਹੇ ਕਾਰੋਬਾਰ ਕੀਤੇ ਆ, ਸੋ ਉਹ ਆਪਣੀ ਜਿਹੜੀ ਜਿਹੜਾ ਪ੍ਰੋਟੈਸਟ ਆ ਉਹ ਚੰਗੀ ਤਰ੍ਹਾਂ ਨਹੀਂ ਸ਼ਾਇਦ ਕਰ ਸਕਦੇ, ਇਸੇ ਕਰਕੇ ਹੀ ਸਰਕਾਰ ਨੂੰ ਉਹ ਆੜੇ ਹੱਥੀਂ ਨਹੀਂ ਲੈ ਸਕਦੇ। ਹਾਂ, ਇਸ ਪੱਖੋਂ ਆਮ ਆਦਮੀ ਪਾਰਟੀ ਹਾਲੀ ਤੱਕ ਮੇਰੇ ਖਿਆਲ ਕਾਫੀ ਉਹਦੇ ਜਿਹੜੇ ਲੀਡਰ ਆ ਕਾਫੀ ਇਸ ਗੱਲੋਂ ਸਾਫ਼ ਆ ਕਿ ਇਹਨਾਂ ਕਾਰਨਾਂ ਕਰਕੇ, ਯਾਨੀ ਅੰਦਰੂਨੀ ਫੁੱਟ ਕਰਕੇ ਜਾਂ ਵਿਰੋਧੀ ਧਿਰਾਂ ਦੇ ਆਪਣੇ ਕਾਰੋਬਾਰ ਕਰਕੇ ਪੰਜਾਬ 'ਚ ਵਿਰੋਧੀ ਧਿਰ ਕੁਝ ਕਮਜ਼ੋਰ ਨਜ਼ਰ ਆ ਰਹੀ ਹੈ। ਕੀ ਵਾਕਈ ਵਿਰੋਧੀ ਧਿਰ ਕਮਜ਼ੋਰ ਆ? ਕੀ ਅਕਾਲੀ ਭਾਜਪਾ ਨੂੰ ਵਿਰੋਧੀ ਧਿਰ ਦੀ ਕਮਜ਼ੋਰੀ ਦਾ ਫਾਇਦਾ ਮਿਲ ਰਿਹਾ ਵਾ? ਇਸ ਮਸਲੇ 'ਤੇ ਆਪਾਂ ਤੁਹਾਡੇ ਵਿਚਾਰ ਵੀ ਜਿਹੜੇ ਆ ਉਹ ਵੀ ਸਾਂਝੇ ਕਰਦੇ ਹਾਂ, ਦੇਖਦੇ ਹਾਂ ਕੁਝ ਜਿਹੜੇ ਕਾਲਰ ਸਾਡੇ ਨਾਲ ਜੁੜ ਗਏ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਗੁੱਡ ਮਾਰਨਿੰਗ ਸਰ। ਮਾਰਨਿੰਗ ਜੀ। ਸਰ, ਅਨੁਰਾਗ ਗੌਤਮ ਬੋਲ ਰਿਹਾ ਜੀ। ਹਾਂਜੀ ਹਾਂਜੀ, ਅਨੁਰਾਗ ਗੌਤਮ, ਕੀ ਹਾਲ ਆ? ਵਧੀਆ ਸਰ, ਵਧੀਆ, ਤੁਸੀਂ ਸੁਣਾਓ? ਹਾਂਜੀ ਬਿਲਕੁਲ, ਆਲ ਵੈਲ, ਥੈਂਕ ਯੂ। ਹਾਂਜੀ ਅਨੁਰਾਗ। ਹਾਂਜੀ ਸਰ, ਸਰ ਬੇਸਿਕਲੀ ਜੋ ਪੰਜਾਬ ਦੀ ਹਿਸਟਰੀ ਹੈ ਜੀ, ਅਕਾਲੀ ਤੇ ਕਾਂਗਰਸੀ ਬਾਰੀ ਬਾਰੀ ਆਉਂਦੇ ਰਹੇ ਹੈ, ਤਕਰੀਬਨ 2-4% ਵੋਟਾਂ ਦਾ ਫਰਕ ਪੈਂਦਾ ਜੀ, ਤੇ ਇਹਨਾਂ ਦੀਆਂ ਜਿਹੜੀਆਂ ਲੈਜਿਸਲੇਟਿਵ ਅਸੈਂਬਲੀ ਦੀ ਸੀਟਾਂ ਵੀ ਹੁੰਦੀਆਂ, ਉਹਨਾਂ 'ਚ ਵੀ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਜੀ। ਤਕਰੀਬਨ 10 ਯੂਜੁਅਲੀ ਜਿਹੜੀ ਵਿਰੋਧੀ ਧਿਰ ਆ ਉਹਦੇ 50 ਦੇ ਨੇੜੇ ਸੀਟਾਂ ਹੁੰਦੀਆਂ। ਇਸ ਵਾਰ ਵੀ ਜਿਹੜੇ ਅਕਾਲੀਆਂ ਕੋਲ ਸੀਗੇ, ਆਈ ਥਿੰਕ 40 ਇਹਨਾਂ ਕੋਲ, ਕਾਂਗਰਸੀਆਂ ਕੋਲ 48 ਸੀਟ ਸੀਗੀਆਂ, 46 ਤੇ ਫਿਰ 44 ਰਹਿ ਗਈਆਂ। ਹਾਂਜੀ ਹਾਂਜੀ, 44 ਰਹਿ ਗਈਆਂ ਜੀ, ਤੇ 44 ਸੀਟਾਂ ਕੋਈ ਮਤਲਬ ਬਹੁਤ ਛੋਟੀ ਅਮਾਊਂਟ ਨਹੀਂ ਹੈ, ਕਾਫੀ ਵੱਡਾ ਅਮਾਊਂਟ ਹੈ। ਡੈਫੀਨਿਟਲੀ, ਇਨਫੈਕਟ ਇਨਫੈਕਟ ਆਪਣੇ ਪਾਰਲੀਮੈਂਟ ਦੇ ਵਿੱਚ ਕਾਂਗਰਸ ਦੀਆਂ ਇੰਨੀਆਂ ਕੀ ਸੀਟਾਂ ਵਾ ਟੋਟਲ 543 ਸੀਟਾਂ 'ਚੋਂ ਜੀ। ਹਾਂਜੀ, ਤੇ ਜਿਹੜਾ ਬੇਸਿਕਲੀ ਇਹਦੇ ਨੇੜੇ ਦਾ ਹੈ, ਕੁਛ ਤਾਂ ਅਸੀਂ ਪਹਿਲਾਂ ਹੀ ਆਲਰੇਡੀ ਕਹਿ ਚੁੱਕੇ ਹੋ ਵੀ ਆਪਸ 'ਚ ਵੱਡੇ ਹੋਏ ਹੈ, ਇਹਨਾਂ ਦੇ ਧੰਦੇ ਜਿਹੜੇ ਆਪਸ 'ਚ ਮੈਚ ਕਰ ਰਹੇ ਹੈ ਜੀ, ਇਸ ਕਰਕੇ ਵੀ ਇਹ ਆਪ ਵੀ ਤਾਗੀ ਇਸ ਕਰਕੇ ਕੁਛ ਬੋਲ ਨਹੀਂ ਸਕਦੇ ਜੀ। ਇਹਨਾਂ 'ਚ ਇੱਕ ਸਭ ਤੋਂ ਵੱਡੀ ਗੱਲ ਜੋ ਮੈਨੂੰ ਲੱਗਦੀ ਇਹ ਹੈ, ਜਿਹੜੇ ਇਹਨਾਂ ਦੇ ਲੀਡਰ ਹੈ, ਜਿਹੜੇ ਉੱਪਰ ਵਾਲੇ ਲੀਡਰ ਹੈ, ਆਪਸ 'ਚ ਲੜਦੇ ਭਿੜਦੇ ਰਹਿੰਦੇ, ਇਹਨਾਂ ਨੂੰ ਇਸੇ ਚੀਜ਼ ਨਾਲ ਫੁਰਸਤ ਨਹੀਂ ਹੈ। ਰਾਈਟ, ਇਹ ਜਿਹੜੇ ਇਕੱਠੇ ਹੋ ਕੇ ਉਹਨਾਂ ਦੇ ਅਗੇਂਸਟ ਬੋਲ ਨਹੀਂ ਪਾਉਂਦੇ। ਹੁਣ ਆਪਣੇ ਰਾਜਾ ਸਾਹਿਬ ਦਿਖਦੇ ਹੀ ਨਹੀਂ ਹੈ ਵੀ ਕਿੱਥੇ ਕਿੱਥੇ ਨਹੀਂ ਹੈ। ਹੁਣ ਮੇਰੇ ਖਿਆਲ ਪਿੱਛੇ 'ਚ ਕੋਈ ਇਹਨਾਂ ਦੀ ਸਟੱਡੀ ਹੋਈ ਸੀਗੀ, ਉਹ ਕਹਿੰਦੀ ਸਭ ਤੋਂ ਘੱਟ ਅਟੈਂਡੈਂਸ ਕਿਸੇ ਦੀ ਹੈਗੀ ਹੈ ਅਸੈਂਬਲੀ 'ਚੋਂ, ਰਾਜਾ ਸਾਹਿਬ ਦੀ ਅਸੈਂਬਲੀ ਜੋ ਹੈ ਜੀ, ਸ਼ਾਇਦ 2-3 ਸਾਲ 'ਚ ਕਦੀ ਵਰਗ ਦੀ ਜਾਂਦੀ ਹੈ, ਜਦ ਵੀ ਜਾਂਦੀ ਹੈ ਜੀ। ਐਮ ਪੀ ਤਾਂ ਹੁਣ ਬਣੇ ਹੈ, ਪਹਿਲਾਂ ਮੇਰੇ ਖਿਆਲ 8 ਸਾਲ ਤੋਂ ਦਾ ਹੀ ਹਾਲ ਰਿਹਾ ਜੀ। ਤਾਂ ਕੋਈ ਬਚੀ ਖੁਸ਼ੀ ਕਸਰ ਜਿਹੜੀ ਸੀਗੀ ਪਿਛਲੀ ਵਾਰ, ਇਹਨੂੰ ਉਮੀਦ ਸੀਗੀ ਵੀ ਐਵੇਂ ਬਿਨਾਂ ਕੋਈ ਕਰੇ ਕਰੇ ਜਿੱਤ ਜਾਣਗੇ ਜੀ, ਪਰ ਹਾਰ ਗਏ ਇਹ, ਤਾਂ ਉਸ ਕਰਕੇ ਇਹਨਾਂ ਦਾ ਹੋਰ ਬੁਰਾ ਹਾਲ ਹੋ ਗਿਆ ਜੀ। ਤੇ ਇਹਨਾਂ ਤੋਂ ਤਾਂ ਜ਼ਿਆਦਾ ਉਮੀਦ ਹੈ ਨਹੀਂ, ਫਰੈਂਕਲੀ ਸਪੀਕਿੰਗ। ਤੇ ਬਾਕੀ ਆਪ ਵਾਲੇ ਤੁਹਾਨੂੰ ਦਿਖੇ ਰਿਹਾ ਹਾਲੇ ਤੱਕ ਤਾਂ ਮਾਰਨ ਲਈ ਉਹਨਾਂ ਨੂੰ ਉੱਤੇ ਹੈ, ਪਰ ਜਦ ਇਲੈਕਸ਼ਨ ਹੋਣਗੇ ਉੱਥੋਂ ਜੇ ਸੀਟਾਂ ਆਉਣਗੀਆਂ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਆਪੋਜੀਸ਼ਨ ਦਾ ਜਾਂ ਲੀਡਿੰਗ ਦਾ ਕੰਮ ਚੰਗੀ ਤਰ੍ਹਾਂ ਕਰ ਸਕਦੇ, ਨਹੀਂ ਕਰ ਸਕਦੇ। ਬਿਲਕੁਲ ਅਨੁਰਾਗ, ਆਪੋਜੀਸ਼ਨ ਦਾ ਬਹੁਤ ਜ਼ਿਆਦਾ ਅਹਿਮ ਭੂਮਿਕਾ ਹੁੰਦੀ ਹੈ ਹਮੇਸ਼ਾ ਹੀ। ਉਹ ਦੇਖਦੀ, ਉਹਨਾਂ ਉਹਦਾ ਰੋਲ ਇਹ ਹੁੰਦਾ ਵਾ ਵੀ ਇੱਕ ਤਾਂ ਲੋਕਾਂ ਦੇ ਮਸਲੇ ਚੁੱਕਣ, ਇੱਕ ਉਹ ਦੇਖਣ ਕਿ ਸਰਕਾਰ ਜਿਹੜੀ ਆ ਉਹ ਪ੍ਰੋਪਰਲੀ 'ਤੇ ਚੱਲੇ, ਇਹ ਬਹੁਤ ਵੱਡਾ ਰੋਲ ਹੁੰਦਾ ਵਾ। ਸੋ ਦੈਟ ਲਗਾਤਾਰ ਉਹਦੀ ਉਹ ਜਿਹੜੇ ਮਸਲਿਆਂ 'ਤੇ ਆਲੋਚਨਾ ਕਰਨ ਦੀ ਲੋੜ ਹੈ ਉਹਦੀ ਆਲੋਚਨਾ ਕਰੇ, ਜਿਹੜੇ 'ਤੇ ਮੁਜ਼ਾਹਰਾ ਕਰਨ ਦੀ ਲੋੜ 'ਤੇ ਮੁਜ਼ਾਹਰਾ ਕਰੇ, ਜਿਹੜੇ ਇਸ਼ੂਜ਼ ਚੁੱਕਣ ਦੀ ਲੋੜ ਹੈ ਉਹ ਚੁੱਕਣ। ਸੋ ਜੇ ਵਿਰੋਧੀ ਧਿਰ ਆਪਣੀ ਭੂਮਿਕਾ ਚੰਗੀ ਤਰ੍ਹਾਂ ਨਹੀਂ ਨਿਭਾਉਂਦੇ ਆ ਤਾਂ ਫਿਰ ਇਹੋ ਹੀ ਗੱਲ ਹੁੰਦੀ ਹੈ ਜੋ ਆਪਾਂ ਵੇਖ ਰਹੇ ਹਾਂ ਕਿ ਸਰਕਾਰ ਆਪਣੀ, ਫਿਰ ਸਰਕਾਰ ਦੇ ਜਿਹੜੇ ਉਹਦੇ ਸਮਰਥਕ ਆ, ਉਹਦੇ ਜਿਹੜੇ ਕਰਿੰਦੇ ਆ, ਉਹ ਆਪਣੀ ਮਨਮਰਜ਼ੀ ਕਰਦੇ ਆ। ਅਨੁਰਾਗ, ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਸਾਡੇ ਅਗਲੇ ਦਰਸ਼ਕ ਜਿਹੜੇ ਆ ਉਹ ਇਸ ਮਸਲੇ 'ਤੇ ਕੀ ਕਹਿਣਾ ਚਾਹੁੰਦੇ ਆ ਵੀ ਵਿਰੋਧੀ ਧਿਰ ਕਿਉਂ ਕਮਜ਼ੋਰ ਨਜ਼ਰ ਆ ਰਹੀ ਹੈ। ਕਮਜ਼ੋਰ ਹੈ ਨਹੀਂ, ਲੇਕਿਨ ਨਜ਼ਰ ਆ ਰਹੀ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਮਸ਼ੇਰ ਸਿੰਘ ਲਾਸ ਏਂਜਲਸ ਤੋਂ ਬੋਲ ਰਿਹਾ। ਹਾਂਜੀ ਸ਼ਮਸ਼ੇਰ ਜੀ, ਦੱਸੋ ਤੁਹਾਡਾ ਕੀ ਵਿਚਾਰ ਹੈ। ਮੈਂ ਕਹਿਣੀ ਸੀ, ਕਾਫੀ ਹੱਦ ਤੱਕ ਤੁਸੀਂ ਕਹਿ ਦਿੱਤੀ ਆ ਕਿ ਜਿਸ ਤਰ੍ਹਾਂ ਦਾ ਆਪਣੇ ਸੂਬਿਆਂ ਦਾ ਸਿਸਟਮ ਆ, ਉਹਦੇ ਵਿੱਚ ਜਿੰਨਾ ਸਰਕਾਰ ਦਾ ਰੋਲ ਹੁੰਦਾ ਸੂਬੇ ਦੀ ਡਿਵੈਲਪਮੈਂਟ ਦੇ ਵਿੱਚ ਜੀ, ਆਪੋਜੀਸ਼ਨ ਦਾ ਉਹਨੂੰ ਘੱਟ ਨਹੀਂ ਹੁੰਦਾ। ਬਿਲਕੁਲ ਠੀਕ ਹੈ। ਜਿਹੜੀ ਆਪੋਜੀਸ਼ਨ 'ਚ ਆਪੋਜੀਸ਼ਨ 5 ਸਾਲ ਲੋਕ ਮੁੱਦਿਆਂ ਨੂੰ ਉਠਾਉਂਦੀ ਆ ਤਾਂ 5 ਸਾਲਾਂ ਬਾਅਦ ਲੋਕ ਉਸ ਨੂੰ ਮੌਕਾ ਦੇ ਦਿੰਦੇ ਨੇ ਜੀ, ਪਰ ਕਿਉਂਕਿ ਪਿਛਲੇ 8.5 ਸਾਲਾਂ ਦੇ ਵਿੱਚ ਘੱਟੋ ਘੱਟ 117 ਮੈਂਬਰੀ ਕਮੇਟੀ ਆਪਣੀ ਮੈਂਬਰਾਂ ਦੇ ਵਿੱਚੋਂ 45 ਮੈਂਬਰ ਦੇ ਕਰੀਬ ਆਪੋਜੀਸ਼ਨ ਦੇ ਵਿੱਚ ਰਹੇ ਨੇ ਜੀ, ਪਰ ਉਹ ਉਹਨਾਂ ਦਾ ਜਿਹੜਾ ਰੋਲ ਆ ਉਹ ਮੈਂ ਨਾ ਪੱਖੀ ਜਾਂ ਨੈਗੇਟਿਵ ਕਹੂੰਗਾ। ਬਿਲਕੁਲ ਠੀਕ ਹੈ।
ਕਿਉਂਕਿ ਪਿਛਲੇ 5 ਸਾਲਾਂ ਦੀ ਜੇ ਗੱਲ ਕਰੀਏ, ਇੱਕ ਲਾਈਨ ਦੇ ਵਿੱਚ ਮੈਂ ਮੁਕਾ ਦੂੰਗਾ, ਕੋਈ ਬਾਹਲੀ ਲੰਬੀ ਚੌੜੀ ਗੱਲ ਨਹੀਂ ਕਰਦਾ ਜੀ। ਕੇਂਦਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਬੜੀ ਸਟਰੋਂਗ ਆਪੋਜੀਸ਼ਨ ਸੀ ਜੀ। ਸਰਕਾਰੀ ਧਿਰ ਤਾਂ ਆਪਦੀ ਆਪੋਜੀਸ਼ਨ ਪਾਰਟੀ ਦੀ ਕੇਂਦਰ ਦੀ ਸਰਕਾਰ ਦੇ ਮੰਤਰੀਆਂ ਨੂੰ ਮਿਲ ਕੇ ਕੁਛ ਨਾ ਕੁਛ ਲੈ ਦਿੰਦੀ ਰਹੀ ਆ, ਪਰ ਹਮੇਸ਼ਾ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਦਾ ਰੋਲ ਇਹ ਰਿਹਾ ਕਿ ਪੰਜਾਬ ਨੂੰ ਕੁਛ ਦਿੱਤਾ ਨਾ ਜਾਵੇ ਜੀ। ਜੀ, ਇਹ ਸੀਗਾ ਆਪੋਜੀਸ਼ਨ ਦਾ ਰੋਲ, ਜਿਸ ਦਾ ਇਸ ਨੂੰ ਖਮਿਆਜਾ ਪਿਛਲੀਆਂ ਚੋਣਾਂ ਦੇ ਵਿੱਚ ਭੁਗਤਣਾ ਪਿਆ। ਬਿਲਕੁਲ, ਇਨਫੈਕਟ ਜੇ ਇਹ ਕਾਂਗਰਸ ਉਦੋਂ ਆਪਣਾ ਰੋਲ ਸਹੀ ਨਿਭਾਉਂਦੀ ਤੇ ਸ਼ਾਇਦ ਉਹਨਾਂ ਨੂੰ 2012 ਦੀਆਂ ਚੋਣਾਂ ਦੇ ਵਿੱਚ ਉਹਨੂੰ ਫਾਇਦਾ ਹੋ ਸਕਦਾ ਸੀ। ਸ਼ਮਸ਼ੇਰ ਜੀ, ਮੈਂ ਇਨਫੈਕਟ ਜੋ ਤੁਸੀਂ ਗੱਲ ਕਹੀ ਹੈ ਬਿਲਕੁਲ ਮੈਂ ਇਹਦੇ ਨਾਲ ਸਹਿਮਤ ਹਾਂ। ਮੈਂ ਦੁਬਾਰਾ ਇਹ ਦੁਹਰਾਉਣਾ ਚਾਹੁੰਦਾ ਵੀ ਲੋਕ ਸਭਾ 'ਚ ਵੇਖੋ 543 ਸੀਟਾਂ ਤੋਂ ਕਾਂਗਰਸ ਦੇ ਕੋਲ ਸਿਰਫ ਮੇਰੇ ਖਿਆਲ 44 ਸੀਟਾਂ ਵਾ, ਲੇਕਿਨ ਆ ਪਿਛਲਾ ਜਿਹੜਾ ਸੈਸ਼ਨ ਸੀਗਾ ਉਹਨਾਂ ਨੇ ਸਰਕਾਰ ਨੂੰ ਫੋਰਸ ਕੀਤਾ ਵੀ ਜਿਹੜਾ ਭੂਮੀ ਗ੍ਰਹਿਣ ਬਿੱਲ ਸੀਗਾ ਉਹਦੇ 'ਤੇ ਮੁੜ ਵਿਚਾਰ ਹੋਵੇ। ਸਿਰਫ 44 ਮੈਂਬਰ 543 ਸੀਟਾਂ ਤੋਂ, ਇੱਥੇ 117 ਦੇ ਵਿੱਚੋਂ ਕਾਂਗਰਸ ਦੇ 44 ਅਤੇ 2-3 ਜਿਹੜੇ ਆ ਵਿਰੋਧੀ ਧਿਰਾਂ ਦੇ ਆ, ਸੋ ਆਲਮੋਸਟ 46-47 ਮੈਂਬਰ ਬਣ ਜਾਂਦੇ ਆ। ਸੋ ਇੰਨੀ ਸਟਰੋਂਗ ਅਪੋਜੀਸ਼ਨ ਦੇ ਬਾਵਜੂਦ ਵੀ ਇੱਥੇ ਆ ਸਿਸਟਮ ਆਪਾਂ ਵੇਖ ਰਹੇ ਹਾਂ ਵੀ ਕਿਵੇਂ ਜਿਹੜੇ ਸੱਤਾ ਧਿਰ ਵਾਲਿਆਂ ਦੀਆਂ ਬੱਸਾਂ ਆਪਣੀਆਂ ਚੱਲ ਰਹੀਆਂ ਵਾਂ, ਰੇਤਾ ਦਾ ਕਾਰੋਬਾਰ ਆਪ ਉਹ ਚਲਾ ਰਹੇ ਆ, ਹੋਰ ਵੀ ਧਾਂਦਲੇਬਾਜ਼ੀ ਕਾਫੀ ਥਾਵਾਂ 'ਤੇ ਆਪਾਂ ਵੇਖ ਰਹੇ ਹਾਂ, ਪੁਲਿਸ ਆਪਣੀ ਮਨਮਰਜ਼ੀ ਕਰਦੀ ਆ। ਸੋ ਇਹਦੇ 'ਤੇ ਵਿਰੋਧੀ ਧਿਰ ਜਿਹੜੇ ਆ ਕੋਈ ਬਹੁਤੀ ਆਪਣੀ ਆਵਾਜ਼ ਚੁੱਕ ਨਹੀਂ ਰਹੇ। ਔਰ ਤੁਸੀਂ ਸਹੀ ਕਿਹਾ ਕਿ ਪਿਛਲੇ ਕੁਝ ਸਾਲਾਂ ਤੋਂ ਅਪੋਜੀਸ਼ਨ ਦਾ ਇੱਕ ਰੋਲ 'ਤੇ ਕੀ ਹੋਣਾ ਸੀ, ਨੈਗੇਟਿਵ ਰੋਲ ਜਿਹੜਾ, ਪੋਜ਼ਿਟਿਵ ਰੋਲ 'ਤੇ ਕੀ ਹੋਣਾ ਸੀ, ਨੈਗੇਟਿਵ ਰੋਲ ਜਿਹੜਾ ਉਹ ਨਿਭਾਉਂਦੇ ਰਹੇ ਆ। ਦੇਖਦੇ ਹਾਂ ਸਾਡੇ ਅਗਲੇ ਦਰਸ਼ਕ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ ਹਾਂਜੀ ਹਾਂਜੀ, ਭੁਪਿੰਦਰ ਸਿੰਘ ਕਹਿੰਦੇ ਬੋਲ ਰਹੇ ਜੀ, ਬੇਕਰ ਫੀਲਡ ਤੋਂ। ਹਾਂਜੀ ਹਾਂਜੀ ਭਾਈ ਸਾਹਿਬ। ਹਾਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਮੇਰਾ ਵਿਚਾਰ ਹੈ ਜੀ, ਪੰਜਾਬ ਦੇ ਵਿੱਚ ਵਿਰੋਧੀ ਧਿਰ ਤਾਂ ਹੈ ਹੀ ਕੋਈ ਨਹੀਂ, ਜੋ ਲੱਗਦਾ ਕਿ ਮੌਕੇ 'ਤੇ ਵਿਰੋਧੀ ਧਿਰ ਨਾਂ ਦੀ ਚੀਜ਼ ਕੋਈ ਨਹੀਂ ਹੈਗੀ। ਕਦੀ ਕਦੀ ਤਾਂ ਵਿਰੋਧੀ ਧਿਰ ਆਪਣੀ ਆਵਾਜ਼ ਚੁੱਕਦੇ ਆ, ਜਿਵੇਂ ਮੈਂ ਦੱਸਿਆ ਵੀ ਕੱਲ੍ਹ ਇੱਕ ਬੱਸ ਦਾ ਵਾਕਿਆ ਹੋ ਗਿਆ ਵਾ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ, ਉੱਥੇ ਇੱਕ ਸਾਈਕਲਿਸਟ ਦੀ ਮੌਤ ਹੋ ਗਈ, ਔਰ ਉੱਥੇ ਲੋਕਲ ਲੀਡਰ ਸੀਗੇ, ਸ਼ਾਇਦ ਆਮ ਆਦਮੀ ਪਾਰਟੀ ਦੇ ਲੀਡਰ ਸੀ, ਉਹਨਾਂ ਨੇ ਮਸਲਾ ਚੁੱਕਿਆ। ਇਹੋ ਜਿਹੀ ਚੀਜ਼ ਦਾ ਡੈਫੀਨੇਟਲੀ ਫਾਇਦਾ ਹੁੰਦਾ, ਨਹੀਂ ਤਾਂ ਬੱਸ ਚਲੀ ਜਾਣੀ ਸੀ ਉੱਥੋਂ। ਹਾਂਜੀ ਹਾਂਜੀ, ਮਤਲਬ ਮਹਾਰਾਜਾ ਸਾਹਿਬ ਜੀ ਜਿਹੜੇ ਆ ਉਹਨਾਂ ਦੀ ਸਿਆਸਤ ਇੱਦਾਂ ਦੀ ਆ ਵੀ ਨਾ ਉਹ ਪਾਰਲੀਮੈਂਟ 'ਚ ਜਾਂਦੇ ਆ ਨਾ ਉਹ ਵਿਧਾਨ ਸਭਾ ਦੇ ਵਿੱਚ ਜਾਂਦੇ ਆ ਜੀ, ਤੇ ਜਿਹੜੀ ਉਹਨਾਂ ਦੀ ਜਿੱਤ ਹੋਈ ਅੰਮ੍ਰਿਤਸਰ ਤੋਂ ਉਹ ਵੀ ਉਹਨਾਂ ਦੀ ਕੋਈ ਮਕਬੂਲੀਅਤ ਕਰਕੇ ਨਹੀਂ ਹੋਈ, ਉਹ ਇੱਕ ਹਾਲਾਤ ਹੀ ਇਹੋ ਜਿਹੇ ਬਣ ਗਏ ਕਿ ਲੋਕੀ ਜਿਹੜੇ ਆ ਉਹ ਚਾਹੁੰਦੇ ਸੀ ਕਿ ਮਜੀਠੀਆ ਸਾਹਿਬ ਨੂੰ ਕਿਸੇ ਤਰੀਕੇ ਨਾਲ ਦੱਸਿਆ ਜਾਵੇ, ਤੇ ਇਸ ਕਰਕੇ ਉਹਨਾਂ ਨੇ ਮਤਲਬ ਮਹਾਰਾਜਾ ਸਾਹਿਬ ਨੂੰ ਜਿਤਾ ਦਿੱਤਾ ਵਾ। ਲੇਕਿਨ ਅੱਛਾ, ਦੂਜੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਬਾਰੇ ਵੀ ਸਾਨੂੰ ਐਂ ਲੱਗਦਾ ਵਾ ਵੀ ਉਹ ਜਿਹੜੀ ਇੱਕ ਬਣੀ ਬਣਾਈ ਫਸਲ ਆ ਨਾ ਵਿਰੋਧਤਾ ਦੀ, ਉਹੀ ਵੱਢਣ ਨੂੰ ਤਿਆਰ ਨੇ, ਕਰਦੇ ਉਹ ਵੀ ਕੁਛ ਨਹੀਂ ਹੈਗੇ ਵਿਰੋਧੀ ਧਿਰ ਦੇ ਤੌਰ ਤੇ ਪੰਜਾਬ ਦੇ ਵਿੱਚ। ਹਾਂ, ਇਕੱਲੇ ਇਕੱਲੇ ਐਮ ਪੀ ਜਿਹੜੇ ਨੇ ਉਹਨਾਂ ਦੀ ਕਾਰਗੁਜ਼ਾਰੀ ਅਲੱਗ ਅਲੱਗ ਹੈਗੀ ਆ ਵੱਖਰੀ ਵੱਖਰੀ, ਲੇਕਿਨ ਐਜ ਏ ਪਾਰਟੀ ਕੁਛ ਵੀ ਨਹੀਂ ਕੀਤਾ ਉਹਨਾਂ ਨੇ ਵੀ, ਪਰ ਉਹਨਾਂ ਦੇ ਕਿਉਂਕਿ ਕੋਈ ਐਲੀਗੇਸ਼ਨ ਨਹੀਂ ਹੈਗਾ, ਇਸ ਕਰਕੇ ਲੋਕ ਉਹਨਾਂ ਨੂੰ ਉਹਦਾ ਵੱਲ ਨੂੰ ਝੋਕ ਰਹੇ ਨੇ ਜ਼ਰੂਰ ਜੀ, ਔਰ ਸ਼ਾਇਦ ਉਹਨਾਂ ਨੂੰ ਸੀਟਾਂ ਮਿਲਣ ਵੀ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਪ੍ਰਗਟ ਜੀ। ਹਾਂਜੀ, ਉਹ ਮਹਾਰਾਜ ਸਾਰੇ ਤੇ ਰਲੇ ਆ, ਅੱਧਿਆਂ ਦੇ ਬਿਜ਼ਨਸ ਆਪਸ ਵਿੱਚ ਇਹਨਾਂ ਦੇ ਇਕੱਠੇ ਆ। ਹਾਂਜੀ, ਤੇ ਕਦੀ ਕਦੀ ਛਤਰੋ ਛਤਰੀ ਮਜੀਠੀਆ ਤੇ ਆਪਣੇ ਰਾਣਾ ਸਾਹਿਬ ਕਿੱਦਾਂ ਇਹ ਗਾਲੋ ਗਾਲੀ ਹੋਰ ਕੀ ਕਰ ਦੇਣ, ਫਿਰ ਬਾਹਰ ਆਣ ਕੇ ਸਮਝੌਤਾ ਹੋ ਜਾਂਦਾ, ਅੱਧਿਆਂ ਦੇ ਤੇ ਇਹਨਾਂ ਦੇ ਬਿਜ਼ਨਸ ਸਾਂਝੇ ਆ ਤੇ ਰਜਵਾੜੇ ਸਾਈ ਆ ਤੇ ਅੱਧੇ ਵਿੱਚ ਅਨਪਾੜੇ ਆ ਜੀ, ਤੇ ਜਿੱਥੇ ਮਰਜ਼ੀ ਉਹ ਗੂਠੇ ਲਾ ਲੈਂਦੇ, ਤੇ 5 ਧੜੇ ਤੇ ਇਹਨਾਂ ਦੇ ਕਾਂਗਰਸ ਦੇ ਆਪੋਜੀਸ਼ਨ ਦੇ ਹੀ ਆ। ਬਿਲਕੁਲ ਠੀਕ ਹੈ। ਤੇ ਨੰਬਰ 2 ਜੀ, ਕੋਈ ਕਾਇਦਾ ਕਾਨੂੰਨ ਹੋਣਾ ਚਾਹੀਦਾ ਇੱਥੋਂ ਵਾਂਗੂ ਵੀ 2 ਵਾਰ ਕੋਈ ਬਣ ਜਾਂਦਾ ਵਾ MLA ਜਾਂ MP ਤੇ ਉਹਨੂੰ ਮੁੜ ਕੇ ਨਹੀਂ ਬਣਨਾ ਚਾਹੀਦਾ। ਵੇਖੋ ਕਿੰਨੀ ਵੱਡੀ ਬਾਦੀ ਤੇ ਕਿੰਨੀ ਲਾਈਨ ਲੱਗੀ ਆ, ਜੇ ਹੁਣ ਆਪ ਵਾਲੇ ਆਏ ਆ ਤੇ ਇਹਨਾਂ ਨੂੰ ਨਵੀਂ ਪਾਰਟੀ ਬਣਾਈ, ਇਹਨਾਂ ਨੂੰ ਕੋਈ ਵੀ ਆਪੋ ਇੱਧਰੋਂ ਉੱਧਰੋਂ ਗੰਦ ਇਕੱਠਾ ਕਰਨ ਦੀ ਲੋੜ ਨਹੀਂ। ਤੁਸੀਂ ਵੇਖੋ ਜਿਹੜਾ ਜਿਹਨਾਂ ਲੋਕਾਂ ਦਾ ਕੰਮ ਹੀ ਹੈ, ਪਹਿਲਾ ਬੰਦਾ ਜਿਹੜਾ ਪਠਾਨਕੋਟ ਤੋਂ ਰਲਿਆ ਸੀਗਾ ਕਾਂਗਰਸ ਛੱਡ ਕੇ ਤੇ ਆਪ ਪਾਰਟੀ 'ਚ, ਕੀ ਉਹਦੇ ਵੀ ਠੇਕੇ ਛੇਕੇ ਹੋਣਗੇ ਹੀ ਉੱਦਾਂ ਦਾ? ਤਾਂ ਨਰੋਲ ਬੰਦਾ ਤੇ ਕੋਈ ਲੀਡਰ ਨਹੀਂ ਬਣਦਾ, ਉਹਨੂੰ ਤੇ ਜੌਬਾਂ ਕਰਨੀਆਂ ਚਾਹੀਦੀਆਂ, ਕੋਈ ਬਿਜ਼ਨਸ ਕਰਨਾ ਚਾਹੀਦਾ। ਤੁਸੀਂ ਇਹ ਆਖਿੰਡ ਜੇ ਪਿੰਡ ਦੀਆਂ ਹੱਟੀਆਂ ਤੋਂ ਲੈ ਕੇ ਉਹਨਾਂ 'ਚ ਵੀ ਜਿਹੜਾ ਨਸ਼ਾ ਵਾ ਵੇਖਦਾ ਉਹ ਵੀ ਲੀਡਰਾਂ ਦੀ ਮਰਜ਼ੀ ਨਾਲ ਵੇਖਦਾ, ਹਰ ਚੀਜ਼ 'ਚ ਸਭ ਆ। ਐਜੂਕੇਸ਼ਨ ਲੈ ਲਓ, ਕਾਲਜ ਖੋਲ੍ਹੇ ਆ, ਟਰਾਂਸਪੋਰਟ ਆ, ਰੇਤਾ ਵਾ, ਬਜਰੀ ਆ, ਹੁਣ
ਤੋਤਾ ਸਿੰਘ ਨੇ ਉਹ ਬੀਜ ਦਿੱਤੇ, ਦਵਾਈਆਂ ਦਿੱਤੀਆਂ, ਉਹਦੇ 'ਚ ਹਿੱਸਾ ਕਿਹੜੀ ਚੀਜ਼ 'ਚ ਹਿੱਸਾ ਨੀਗਾ? ਬਿਲਕੁਲ ਪ੍ਰਗਟ ਜੀ, ਬਿਲਕੁਲ ਰਲੇ ਆ। ਔਰ ਤੁਸੀਂ ਜੇ ਇਹਨਾਂ ਸਾਰਿਆਂ ਦੇ ਬਿਜ਼ਨਸ ਕੱਢ ਕੇ ਵੇਖ ਲਓ, ਭਾਵੇਂ ਸ਼ਰਾਬ ਦਾ ਬਿਜ਼ਨਸ ਹੋਵੇ। ਹੁਣ ਆ ਸ਼ੂਗਰ ਮਿਲਸ ਦੀ ਲਿਸਟ ਆਈ ਆ ਵੀ ਕਿਹਨਾਂ ਕਿਹਨਾਂ ਦੀਆਂ ਸ਼ੂਗਰ ਮਿਲਸ ਆ, ਉਹਦੇ 'ਚ ਵੀ ਵੇਖਿਆ ਗਿਆ ਵਾ ਵੀ ਜਿਹੜੇ ਸੱਤਾ 'ਚ ਲੋਕ ਨੇ, ਸਿਆਸੀ ਲੀਡਰ ਆ, ਉਹਨਾਂ ਦੀਆਂ ਸ਼ੂਗਰ ਮਿਲਸ ਆ, ਭਾਵੇਂ ਉਹ ਕੁਝ ਵਿਰੋਧੀ ਧਿਰ ਦੇ ਆ ਅਤੇ ਭਾਵੇਂ ਉਹ ਜਿਹੜੀ ਸੱਤਾ ਧਿਰ ਆ ਉਹਦੇ ਆ। ਇੱਕ ਤੁਸੀਂ ਸੁਝਾਵ ਜਿਹੜਾ ਦਿੱਤਾ ਵਾ ਵੀ ਦੋ ਵਾਰੀ ਤੋਂ ਵੱਧ ਕਿਸੇ MLA MP ਨੂੰ ਚੋਣ ਲੜਨ ਦੀ ਇਜਾਜ਼ਤ, ਜਿੱਤਣ ਤੋਂ ਬਾਅਦ ਦੋ ਵਾਰੀ ਤੋਂ ਬਾਅਦ ਉਹਨਾਂ ਨੂੰ ਇਜਾਜ਼ਤ ਨਹੀਂ ਹੋਣੀ ਚਾਹੀਦੀ। ਅਮੈਰੀਕਾ 'ਚ ਵੀ ਇਹ ਸਿਰਫ ਪ੍ਰੈਜ਼ੀਡੈਂਟ ਵਾਸਤੇ ਪ੍ਰਗਟ ਜੀ ਰੂਲ ਹੈਗਾ ਵਾ। ਵੈਸੇ ਜਿਹੜਾ ਸੁਜੈਸ਼ਨ ਹੈ ਤੁਹਾਡਾ, ਇਹ ਥੱਲੇ MLA ਤੱਕ ਵੀ ਜਾਂ MP ਤੱਕ ਵੀ ਲਾਗੂ ਕੀਤਾ ਜਾ ਸਕਦਾ। ਉਹਦੇ ਨਾਲ ਐਟਲੀਸਟ ਇੱਕ ਗੱਲ ਹੋਊਗੀ ਕਿ ਉਹ ਹੀ ਲੋਕ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਣਗੇ ਜਿਹੜੇ ਵਾਕਈ ਕੁਝ ਕਰਨ ਵਾਸਤੇ ਸਿਆਸਤ 'ਚ ਆਉਂਦੇ ਆ, ਜਿਹੜੇ ਇੱਕ ਐਜ਼ ਆ ਪ੍ਰੋਫੈਸ਼ਨ ਉਹਨਾਂ ਨੇ ਪੋਲੀਟਿਕਸ ਨੂੰ ਅਡੋਪਟ ਕੀਤਾ ਵਾ, ਉਹ ਫਿਰ ਹੌਲੀ ਹੌਲੀ ਪਾਸੇ ਹੋਣ ਲੱਗ ਪੈਣਗੇ ਵੀ ਅਸੀਂ ਦੋ ਵਾਰੀ ਜਿੱਤ ਗਏ, ਹੁਣ ਤਾਂ ਗਾਂਹ ਤਾਂ ਅਸੀਂ ਜਿੱਤ ਨਹੀਂ ਸਕਦੇ, ਔਰ ਜਿਆਦਾ ਜਿਹੜਾ ਦੋ ਵਾਰੀ ਆਪਣੀ ਬੀਵੀ ਨੂੰ ਲੜਾ ਲੈਣਗੇ। ਸੋ 3-4 ਵਾਰੀ ਤੋਂ ਵੱਧ ਫਿਰ ਉਹਨਾਂ ਨੂੰ ਆਪੇ ਹੀ ਪਾਸੇ ਹੋਣਾ ਪਊਗਾ। ਸੋ ਇਹ 2 ਟਾਈਮਸ ਜਿਹੜਾ ਰੂਲ ਆ, ਇਹ ਅਮੈਰੀਕਾ 'ਚ ਤਾਂ ਪ੍ਰੈਜ਼ੀਡੈਂਟ ਵਾਸਤੇ ਆ, ਅਤੇ ਇੱਥੇ ਸ਼ਾਇਦ ਮੇਰੇ ਖਿਆਲ 'ਚ ਚੰਗੀ ਗੱਲ ਹੋਊਗੀ ਜੇ ਇਹਦੇ 'ਤੇ ਵੀ ਕਿਸੇ ਦਿਨ ਸੈਪਰੇਟਲੀ ਵਿਚਾਰ ਕਰਾਂਗੇ ਆਪਾਂ ਵੀ ਇਹ MLA ਅਤੇ MP 'ਤੇ ਵੀ ਲਾਗੂ ਹੋ ਸਕਦਾ ਵਾ ਜਾਂ ਕਰਨਾ ਚਾਹੀਦਾ ਵਾ। ਪ੍ਰਗਟ ਜੀ ਬਹੁਤ ਬਹੁਤ ਧੰਨਵਾਦ। ਅਗਲੇ ਸੱਜਣ ਨਾਲ ਹੀ ਦੇਖਦੇ ਹਾਂ ਇਸ ਮਸਲੇ 'ਤੇ ਵੀ ਵਿਰੋਧੀ ਧਿਰ ਕਿਉਂ ਕਮਜ਼ੋਰ ਪਈ ਦਿਸਦੀ ਆ, ਇਹਦੇ 'ਤੇ ਆਪਾਂ ਅਗਲੇ ਸੱਜਣ ਦੀ ਜਿਹੜਾ ਵਿਚਾਰ ਹੈ ਉਹ ਵੀ ਸਾਂਝਾ ਕਰਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਮਜ਼ੋਰ ਜੀ ਆਪਾਂ ਦੀ, ਕਿਉਂਕਿ ਕੌਣ ਹੈ? ਸੁਖਬੀਰ ਅਥਵਾਲ ਬੋਲੇ ਜੀ, ਵਿਰੋਧੀ ਮੈਂ ਕਿਹਾ ਆਪਾਂ ਨੂੰ। ਭਾਈ ਸਾਹਿਬ ਕੌਣ ਬੋਲ ਰਹੇ, ਕੌਣ ਬੋਲ ਰਹੇ ਜੇ? ਕਾਰ ਸਿੱਧੂ ਬੋਲ ਰਿਹਾ ਜੀ। ਹਾਂਜੀ ਹਾਂਜੀ ਹਾਂਜੀ, ਸਿੱਧੂ ਸਾਹਿਬ ਆਵਾਜ਼ ਕੋਈ ਵਿੱਚ ਕੱਟ ਰਹੀ ਸੀ। ਆਮ ਆਦਮੀ, ਹਾਂਜੀ, ਬਹੁਤ ਉਮੀਦਾਂ ਸੀਗੀਆਂ ਆਮ ਆਦਮੀ ਤੋਂ, ਬਹੁਤ ਉਮੀਦਾਂ। ਹਾਂਜੀ, ਹੁਣ ਜਿਹੜਾ ਪਾਟੋ ਦੜ ਪਈ ਆ, ਖਿਆਲ ਉਹਨਾਂ ਦੀ ਜਿਹੜੀ ਅਨੁਸ਼ਾਸਨੀ ਆ, ਉਹਨਾਂ ਨੇ ਕੋਈ ਸੋਚ ਕੇ ਉਹਨਾਂ ਨੂੰ ਧਰਮਵੀਰ ਨੂੰ ਤਾਂ ਦੂਜੇ ਨੂੰ ਸਜੀ ਨੂੰ ਬਾਹਰ ਕੀਤਾ ਹੋਊਗਾ, ਇਹ ਤਾਂ ਉਹ ਨਹੀਂ ਕਰ ਸਕਦੇ, ਮੇਰਾ ਖਿਆਲ ਇਹੋ ਆ। ਬਾਕੀ ਆਪਾਂ ਨੂੰ ਉਹਨਾਂ 'ਤੇ ਉਮੀਦ ਰੱਖਣ ਦੀ ਜ਼ਰੂਰ ਜੀ। ਤੁਹਾਡੀ ਗੱਲ ਕਿਉਂਕਿ ਵਿੱਚ ਕੱਟ ਰਹੀ ਸੀ, ਬਹੁਤੀ ਮੈਨੂੰ ਸੁਣੀ ਤਾਂ ਨਹੀਂ, ਪਰ ਤੁਸੀਂ ਮੈਨੂੰ ਐਂ ਲੱਗ ਰਿਹਾ ਵੀ ਕਿਹਾ ਵੀ ਆਮ ਆਦਮੀ ਪਾਰਟੀ 'ਤੇ ਬਹੁਤ ਉਮੀਦ ਹੈ ਸਾਨੂੰ, ਔਰ ਉਹ ਉਮੀਦ ਜਿਹੜੀ ਆ ਉਹ ਸਾਨੂੰ ਕਾਇਮ ਰੱਖਣੀ ਚਾਹੀਦੀ ਆ ਹਾਲ ਦੀ ਘੜੀ ਦੇ ਵਿੱਚ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਆ। ਹੈਲੋ, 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 ਹਾਂਜੀ ਹਾਂਜੀ ਸਾਹਿਬ, ਹਾਂਜੀ ਭਾਈ ਸਾਹਿਬ, ਬਿਲਕੁਲ ਔਨ ਏਅਰ ਜੇ ਤੁਸੀਂ। ਜਗਰਾਜ ਗਿੱਲ ਬੋਲਦਾ, ਪੱਤਰਕਾਰ ਚੱਲਣ ਤੋਂ ਜੀ। ਹਾਂਜੀ ਹਾਂਜੀ, ਜਗਰਾਜ ਗਿੱਲ ਜੀ, ਦੱਸੋ ਕੀ ਤੁਹਾਡਾ ਕੀ ਵਿਚਾਰ ਆ? ਮੈਂ ਪੱਤਰਕਾਰ ਬੋਲ ਰਿਹਾ ਤੇ ਬੋਲ ਭਾਈ ਆਪੋਜੀਸ਼ਨ ਲੀਡਰ ਸੁਨੀਲ ਜਾਖੜ। ਹਾਂਜੀ, ਤੁਸੀਂ ਇਹ ਕੀਤਾ ਵੀ ਆਪੋਜੀਸ਼ਨ ਕਿਉਂ ਕਮਜ਼ੋਰ ਆ? ਇਹ ਸਰਮਾਏਦਾਰ ਹੁੰਦੇ ਆ ਨਾ ਜਿਹੜੇ ਰਲ ਜਾਂਦੇ ਆ, ਇਹਨਾਂ ਨੂੰ ਪਾਣੀ ਆ ਵੀ ਜ਼ਮੀਨ ਲਈ ਪਾਣੀ ਦੀ ਲੋੜ, ਬਾਲ ਸਾਹਿਬ ਦਾ ਫਾਰਮ ਉੱਥੇ ਰਾਜਸਥਾਨ ਆ ਤੇ ਜਾਖੜਾਂ ਦੀ ਰਿਲੇਸ਼ਨ ਉੱਥੇ ਤੁਹਾਨੂੰ ਪਤਾ ਹੀ ਆ ਰਾਜਸਥਾਨ ਸਾਰੇ, ਇਹ ਲਾਹੌਰ ਯੂਨੀਵਰਸਿਟੀ ਇਕੱਠੇ ਪੜ੍ਹਦੇ ਰਹੇ ਆ ਬਾਦਲ ਤੇ ਚੌਧਰੀ ਬਰਾਮ ਜੱਖ, ਤੇ ਸੰਪੈਥੀ ਆਪਸ ਵਿੱਚ ਹੋ ਜਾਂਦੀ ਹੈ, ਤੇ ਕੈਪਟਨ ਸਾਹਿਬ ਵੀ ਕਲੋਜ਼ ਆ ਜਾਖੜ ਸਾਹਿਬ ਦੇ ਆਪਸ ਵਿੱਚ ਸਾਰੇ ਨਾ, ਮਤਲਬ ਇੱਕ ਨਾਟਕ ਜਿਹਾ ਹੀ ਲੱਗਦਾ। ਤੇ ਆਪੋਜੀਸ਼ਨ ਪਾਰਟੀ ਸੀ ਕਾਮਰੇਡਾਂ ਦੀ, ਕਾਮਰੇਡ ਹੁਣ ਬਿਲਕੁਲ ਫੇਲ ਆ, ਜਾਂ ਫੇਲ ਕਰ ਦਿੱਤਾ ਗਿਆ ਵੀਕਨੈਸ ਕਿਸਮਤ ਵੱਲੋਂ ਜਾਂ ਕਿਵੇਂ, ਤੇ ਕੋਈ ਰਿਹਾ ਨੀ। ਸਾਰਿਆਂ ਦੀਆਂ ਨਿਗਾਹ ਹੁਣ ਇਹਨਾਂ ਦੋਨਾਂ ਪਾਰਟੀ ਦੇ ਖਿਲਾਫ ਹੋ ਕੇ ਆਪ ਤੇ ਆ, ਆਪ ਵਾਲੇ ਉਹ ਸੱਤੋਂ ਸਾਲ ਹੋਏ ਫਿਰਦੇ ਆ, ਬਹੁਤ ਵਧੀਆ ਬੰਦੇ, ਇੱਕ ਸਿੱਖੀ ਮਾਇੰਡਡ, ਇੱਕ ਖੱਬੇ ਪੱਖੀ ਨਕਸਲਾਈਟ ਮਾਇੰਡਡ, ਦੋਨਾਂ ਗਾਂਧੀ ਆਪਣਾ ਖਾਲਸਾ ਸਾਹਿਬ ਨੂੰ ਕੱਢ ਦਿੱਤਾ ਗਿਆ, ਤੇ ਕੋਈ ਸਮਝ ਨਹੀਂ ਆ ਰਹੀ ਲੋਕਾਂ ਨੂੰ, ਅਮਰੀਕਾ ਦੇ ਕੀ ਸੋਚੀਏ ਕੀ ਕਰੀਏ ਕੀ ਹੋਊਗਾ ਜੀ। ਜਗਰਾਜ ਜੀ ਬਹੁਤ ਬਹੁਤ ਧੰਨਵਾਦ। 3-4 ਗੱਲਾਂ ਕਿਉਂਕਿ ਵਿੱਚ ਵਿੱਚ ਕੱਟ ਰਹੀ ਸੀ, ਮੈਂ ਥੋੜ੍ਹੀ ਦੁਹਰਾ ਦੇਵਾਂ ਤੁਸੀਂ ਕੀ ਕਿਹਾ ਜੋ ਮੈਨੂੰ ਸਮਝ ਆਈ ਆ ਵੀ ਇਹ ਆਪਸ ਦੇ ਵਿੱਚ ਇੱਕ ਦੂਜੇ ਦਾ ਲਿਹਾਜ਼ ਇਸ ਕਰਕੇ ਕਰਦੇ ਆ ਵੀ ਕਈ ਤਾਂ ਪੁਰਾਣੇ ਫੈਮਿਲੀ ਤਲੁਕਾਤ ਆ, ਜਿਵੇਂ ਉਹਨਾਂ ਕਿਹਾ ਕਿ ਬਲਰਾਮ ਜਾਖੜ, ਸੁਨੀਲ ਜਾਖੜ ਦੇ ਜਿਹੜੇ ਫਾਦਰ ਅਤੇ ਪ੍ਰਕਾਸ਼ ਸਿੰਘ ਬਾਦਲ ਇਕੱਠੇ ਇਕੱਠੇ ਪੜ੍ਹਦੇ ਰਹੇ ਆ, ਦੋਵੇਂ ਸਰਮਾਏਦਾਰ ਪਰਿਵਾਰ ਨੇ ਇੱਕ ਦੂਜੇ ਦਾ ਇਸ ਕਰਕੇ ਲਿਹਾਜ਼ ਕਰਦੇ ਆ। ਕਿਸੇ ਵੇਲੇ ਅਪੋਜੀਸ਼ਨ ਪਾਰਟੀ ਲੈਫਟ ਪਾਰਟੀਜ਼ ਕਾਮਰੇਡ ਅਪੋਜੀਸ਼ਨ ਪਲੇ ਕਰਦੀ ਸੀ, ਉਹ ਹੌਲੀ ਹੌਲੀ ਖਤਮ ਹੋ ਗਿਆ, ਸੋ ਇਸ ਕਰਕੇ ਸਾਰੀਆਂ ਜਿਹੜੀਆਂ ਆਸਾਵਾਂ ਵਾਂ ਉਹ ਇਸ ਵੇਲੇ ਆਸ਼ਾ ਜਿਹੜੀ ਆ ਉਹ ਆਮ ਆਦਮੀ ਪਾਰਟੀ 'ਤੇ ਬਣੀ ਆ। ਮੈਂ ਇੱਥੇ ਦੱਸ ਦੇਵਾਂ ਕਿ ਵਿਰੋਧੀ ਧਿਰਾਂ ਦੀ ਜੇ ਗੱਲ ਕਰੀਏ ਤਾਂ ਇਹ ਜ਼ਰੂਰ ਮੇਰੇ ਖਿਆਲ ਕਹਿਣਾ ਚਾਹੀਦਾ, ਮੈਂ ਚਾਹੂੰਗਾ ਕਹਿਣਾ ਚਾਹੂੰਗਾ ਕਿ ਨਿੱਜੀ ਤੌਰ 'ਤੇ ਕੁਝ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ ਉਹ ਜ਼ਰੂਰ ਸਰਕਾਰ ਨੂੰ ਵਕਤ ਪਾਈ ਰੱਖਦੇ ਆ।
ਇੱਕ ਇਹੋ ਜਿਹਾ ਲੀਡਰ ਆ ਸੁਖਪਾਲ ਸਿੰਘ ਖਹਿਰਾ ਜੋ ਇੱਕ ਵੇਲੇ ਪੁਲੱਥ ਹਲਕੇ ਤੋਂ ਪੁਲੱਥ ਤੋਂ MLA ਬਣੇ ਸਨ, ਪਰ ਉਸ ਦੀ ਪ੍ਰੋਬਲਮ ਇਹ ਹੈ ਕਿ ਇੱਕ ਤਾਂ ਉਹ ਪਿਛਲੀ ਇਲੈਕਸ਼ਨ ਹਾਰ ਗਏ ਅਤੇ ਕਾਂਗਰਸ ਦੇ ਸੀਨੀਅਰ ਲੀਡਰ ਉਹਨਾਂ ਨੂੰ ਬਹੁਤਾ ਨਹੀਂ ਪੁੱਛਦੇ। ਸੋ ਇੱਕ ਵੇਲੇ ਤੁਹਾਨੂੰ ਯਾਦ ਹੀ ਆ ਕਿ ਮਨਪ੍ਰੀਤ ਸਿੰਘ ਬਾਦਲ ਜੋ ਚਾਰ ਵਾਰੀ MLA ਬਣ ਚੁੱਕੇ ਨੇ, ਉਹ ਵੀ ਸਰਕਾਰ ਨੂੰ ਉਹਨਾਂ ਬੜਾ ਵਕਤ ਪਾਇਆ ਸੀਗਾ। ਉਹਨਾਂ ਨੇ ਆਪਣੀ ਪਾਰਟੀ ਪੀਪਲਸ ਪਾਰਟੀ ਵੀ ਬਣਾਈ ਸੀ, ਪਰ 2012 ਅਤੇ 2014 ਦੀਆਂ ਚੋਣਾਂ ਕਿਉਂਕਿ ਉਹ ਹਾਰ ਗਏ, ਉਸ ਤੋਂ ਬਾਅਦ ਉਹ ਬਹੁਤੇ ਸਰਗਰਮ ਨਹੀਂ ਨੇ। ਜੇ ਵਿਰੋਧੀ ਧਿਰਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਬੈਂਸ ਬ੍ਰਦਰ ਜ਼ਰੂਰ ਉੱਭਰ ਕੇ ਆ ਰਹੇ ਆ। ਬਹੁਤ ਪਾਵਰਫੁਲੀ ਉਹ ਇਸ ਵੇਲੇ ਸੈਂਟਰ ਸਟੇਜ ਦੇ ਵਿੱਚ ਨੇ। ਦੋਵੇਂ ਭਰਾ ਸਿਮਰਜੀਤ ਅਤੇ ਬਲਵਿੰਦਰ ਸਿੰਘ ਕਾਫੀ ਐਕਟਿਵ ਨੇ ਅਤੇ ਉਹਨਾਂ ਟੀਮ ਇਨਸਾਫ ਨਾਂ ਦੀ ਇੱਕ ਸੰਸਥਾ ਬਣਾਈ ਹੈ ਜਿਹੜੀ ਵੱਖਰੇ ਵੱਖਰੇ ਮਸਲਿਆਂ 'ਤੇ ਰੋਸ ਮੁਜ਼ਾਹਰੇ ਕਰਦੀ ਰਹਿੰਦੀ ਹੈ। ਦੋਵੇਂ ਭਰਾ ਕਿਸੇ ਵੇਲੇ ਅਕਾਲੀ ਦਲ ਦੇ ਵਿੱਚ ਸੀ, ਪਰ ਹੁਣ ਇਸ ਵੇਲੇ ਸਰਕਾਰ ਨਾਲ ਉਹ ਸਿੱਧੀ ਟੱਕਰ ਲੈਂਦੇ। ਰੇਤੇ ਬਜਰੀ ਦੇ ਮਸਲੇ 'ਤੇ ਉਹਨਾਂ ਨੇ ਇੱਕ ਸੱਤਿਆਗ੍ਰਹਿ ਵੀ ਪਿੱਛੇ ਜੇ ਚਲਾਇਆ ਸੀ, ਔਰ ਪਿੱਛੇ ਜੇ 3-4 ਦਿਨ ਪਹਿਲਾਂ ਅਜਨਾਲੇ ਵੀ ਗਏ ਜਿੱਥੇ ਇੱਕ ਮਸਲਾ ਉੱਥੇ ਰੇਤ ਦਾ ਮਸਲਾ ਜਿਹੜਾ ਸੀਗਾ ਉਹ ਉਹਨਾਂ ਨੇ ਚੁੱਕਿਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਅਸੀਂ ਵਿਰੋਧੀ ਧਿਰ ਦੀ ਗੱਲ, ਵਿਰੋਧੀ ਧਿਰ ਦੇ ਉੱਪਰ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਵਿਰੋਧੀ ਧਿਰਾਂ ਦੀ ਜਿਹੜੇ ਇਸ ਵੇਲੇ ਪੰਜਾਬ ਦੇ ਵਿੱਚ ਕਮਜ਼ੋਰ ਜੇ ਪਏ ਲੱਗਦੇ ਨੇ। ਸਿਆਸੀ ਪਾਰਟੀਆਂ ਤੋਂ ਬਾਹਰ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਮੰਨਣਾ ਪਊਗਾ ਕਿ ਸਭ ਤੋਂ ਜ਼ਿਆਦਾ ਸਰਕਾਰ ਨੂੰ ਵਕਤ ਪਾਇਆ ਇਸ ਵੇਲੇ ਭਾਰਤੀ ਕਿਸਾਨ ਯੂਨੀਅਨ ਦੀਆਂ ਕੁਝ ਜਥੇਬੰਦੀਆਂ ਨੇ। ਪੁਰਾਣੀਆਂ ਜਿਹੜੀਆਂ ਜਥੇਬੰਦੀਆਂ ਸਨ ਜਿਨ੍ਹਾਂ ਦੇ ਮੁਖੀ ਲੱਖੋਵਾਲ, ਭੁਪਿੰਦਰ ਸਿੰਘ ਮਾਨ ਅਤੇ ਰਾਜੇਵਾਲ ਸਨ, ਉਹਨਾਂ ਨੂੰ ਇਹਨਾਂ ਨਵੀਆਂ ਜਥੇਬੰਦੀਆਂ ਨੇ ਬਿਲਕੁਲ ਪਛਾੜ ਦਿੱਤਾ ਵਾ। ਇਹ ਨਵੀਆਂ ਕਿਸਾਨੀ ਜਥੇਬੰਦੀਆਂ ਨੇ BKU ਉਗਰਾਹਾਂ, BKU ਕੋਕਰੀ ਕਲਾਂ, ਸੁਖਦੇਵ ਸਿੰਘ ਕੋਕਰੀ ਕਲਾਂ ਇਹਦੇ ਹੈੱਡ ਨੇ, BKU ਏਕਤਾ, BKU ਟਕੌਂਦਾ, ਜਮਹੂਰੀ ਕਿਸਾਨ ਸਭਾ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ। ਇਹ ਜਿਹੜੇ ਨਾਮ ਆ ਇਹਨਾਂ ਦੇ, ਇਹ ਪਿੰਡਾਂ ਦੇ ਬੇਸ ਦੇ ਉੱਤੇ ਨਾਂ ਹੈਗੇ ਆ। ਜਿਵੇਂ ਤੁਸੀਂ ਵੇਖਿਆ ਵੀ ਉਗਰਾਹਾਂ ਜਿਹੜਾ ਵਾ ਇਹ ਸ਼ਾਇਦ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਆ, ਇਸੇ ਤਰ੍ਹਾਂ ਹੀ ਕੋਕਰੀ ਕਲਾਂ ਸ਼ਾਇਦ ਮੋਗੇ ਦੇ ਨੇੜੇ ਪਿੰਡ ਆ, ਟਕੌਂਦਾ ਇਹ ਸ਼ਾਇਦ ਨਾਭਾ ਪਟਿਆਲੇ ਦੇ ਨੇੜੇ ਪਿੰਡ ਆ। ਸੋ ਇਸ ਤਰ੍ਹਾਂ ਇਹਨਾਂ ਦੇ ਜਥੇਬੰਦੀਆਂ ਦੇ ਨਾਂ ਜਿਹੜੇ ਆ, ਕਿਉਂਕਿ ਇਹਨਾਂ ਦੇ ਮੁਖੀ ਇਹਨਾਂ ਥਾਵਾਂ ਤੋਂ ਨੇ। ਇਹ ਪਿਛਲੇ ਕੁਝ ਮਹੀਨਿਆਂ ਤੋਂ ਇਹ ਜਥੇਬੰਦੀਆਂ ਜਿਹੜੀਆਂ ਬਹੁਤ ਐਕਟਿਵ ਆ ਅਤੇ ਪਿਛਲੇ ਹਫ਼ਤੇ ਦੇ ਵਿੱਚ ਵੀ ਉਹਨਾਂ ਨੇ 5 ਦਿਨਾਂ ਦਾ ਇੱਕ ਰੋਸ ਮੁਜ਼ਾਹਰਾ ਵੱਖਰੇ ਵੱਖਰੇ ਮਸਲਿਆਂ ਨੂੰ ਲੈ ਕੇ ਕੀਤਾ ਸੀ, ਭਾਵੇਂ ਕਿਸਾਨਾਂ ਦੇ ਵੱਲੋਂ ਖੁਦਕੁਸ਼ੀਆਂ ਦਾ ਮਸਲਾ ਹੋਵੇ ਜਾਂ ਮੰਡੀਆਂ ਦੇ ਵਿੱਚ ਜਿੰਸ ਰੁਲਣ ਦਾ ਮਸਲਾ ਹੋਵੇ ਜਾਂ ਫਿਰ ਸਹੀ ਮੁਆਵਜ਼ਾ ਨਾ ਮਿਲਣ ਦਾ ਮਸਲਾ ਹੋਵੇ, ਇਹ ਮਸਲੇ ਜਿਹੜੇ ਆ ਇਹ ਡੈਫੀਨੇਟਲੀ ਸਾਰੇ ਚੁੱਕਦੇ ਰਹੇ ਆ, ਪ੍ਰੋਟੈਸਟ ਕਰਦੇ ਰਹੇ ਆ। ਸੋ ਇਸ ਕਰਕੇ ਵਿਰੋਧੀ ਧਿਰਾਂ ਦੀਆਂ ਜਿਹੜੀਆਂ ਵਿਰੋਧੀ ਧਿਰ ਸਿਆਸੀ ਪਾਰਟੀਆਂ ਤੋਂ ਜ਼ਿਆਦਾ BKU ਦੀਆਂ ਜਥੇਬੰਦੀਆਂ ਜਿਹੜੀਆਂ ਵਾ ਇਹ ਬਹੁਤ ਐਕਟਿਵ ਹੈ। ਮੈਨੂੰ ਯਾਦ ਆ ਕਿ 3-4 ਸਾਲ ਪਹਿਲਾਂ ਸਰਕਾਰ ਨੇ ਕਹਿਣ ਦੀ ਕੋਸ਼ਿਸ਼ ਕੀਤੀ ਸੀ ਵੀ ਇਹ ਨੈਕਸਲਾਈਟ ਮੂਵਮੈਂਟ ਨੂੰ ਲਿਆਉਣਾ ਚਾਹੁੰਦੀਆਂ, ਨੈਕਸਲਾਈਟਸ ਦੇ ਨਾਲ ਰਲੇ ਆ, ਪਰ ਇਹੋ ਜਿਹੀ ਕੋਈ ਗੱਲ ਹੈ ਨਹੀਂ ਸੀ। ਬੇਸਿਕਲੀ ਇਹ ਕਿਸਾਨੀ ਮਸਲੇ ਜਿਹੜੇ ਆ ਉਹਨਾਂ ਨੂੰ ਬਾਖੂਬੀ ਚੁੱਕ ਰਹੇ ਆ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਨੇ। ਹੈਲੋ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਘੁੰਮਣ ਬੋਲਦਾ ਜੀ। ਹਾਂਜੀ ਹਾਂਜੀ, ਘੁੰਮਣ ਜੀ ਬੜੇ ਸਿਆਣੇ ਹੋ, ਤੁਹਾਡਾ ਬਹੁਤ ਨੌਲੇਜ ਆ। ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ ਜੀ, ਜਿੱਦਣ ਇਹ ਪ੍ਰਤਾਪ ਸਿੰਘ ਦੇ ਛੋਟੇ ਭਰਾ ਦੀ ਮੁੰਡੇ ਜਾਂ ਕੁੜੀ ਦਾ ਵਿਆਹ ਸੀ ਚੰਡੀਗੜ੍ਹ ਵਿੱਚ, ਉੱਥੇ ਜੋ ਵੀ ਇਹ ਰਾਣੇ ਨੂੰ ਕਹਿੰਦੇ ਆ ਰਾਣਾ ਅਤੇ ਇਹ ਮਜੀਠੀਆ, ਇੱਕ ਟੇਬਲ 'ਤੇ ਬਹਿ ਕੇ ਜੀ ਰੋਟੀ ਖੜ, ਜੱਫੀਆਂ ਪਾਈਆਂ ਇਹਨਾਂ ਨੇ, ਇਹ ਇੱਕੋ ਲੜੀ ਦੇ ਆ, ਇਹ ਸਾਨੂੰ ਲੋਕਾਂ ਨੂੰ ਬੇਵਕੂ ਬਣਾਉਣ ਡਏ ਆ। ਦੂਜੀ ਵੱਡੀ ਗੱਲ ਸਾਡੀ ਲੋਕਾਂ ਦੀ, ਇੱਥੇ ਜਿਹੜੇ ਮਿਰਕਰ ਬੈਠੇ ਆ ਜਿਹੜੇ ਇਹਨਾਂ ਨੂੰ ਆਉਂਦੇ ਆ ਲਿਫਾਫੇ ਦਿੰਦੇ ਆ, ਬੜੀ ਵੱਡੀ ਗੱਲ ਆ। ਤੀਜੇ ਨੰਬਰ 'ਤੇ ਮੈਂ ਸਮਝਾ ਤੁਹਾਨੂੰ ਇਹ ਗੱਲ ਕਰਨੀ ਚਾਹੂੰਗਾ, ਜਿਹੜਾ ਡਰੱਗ ਦਾ ਮਾਫੀਆ ਦਾ ਨਾ, ਇਹ ਬੀਜ ਅਸਲ 'ਚ ਸੋਨੀ ਅੰਮ੍ਰਿਤਸਰ ਤੋਂ ਅਤੇ ਬਾਜਵਾ ਫੈਮਿਲੀ ਦੇ ਬੀਜਿਆ, ਉਹਦਾ ਫਾਇਦਾ ਉਠਾਇਆ ਇਹਨਾਂ ਅਕਾਲੀਆਂ ਨੇ। ਥੈਂਕ ਯੂ ਜੀ। ਸੋ ਤੁਹਾਡਾ ਮਤਲਬ ਹੈ ਵੀ ਇਹ ਸਾਰੇ ਜਿਹੜੇ ਭਾਵੇਂ ਉਹ ਸੱਤਾ 'ਤੇ ਰਿਹਾ ਅਤੇ ਭਾਵੇਂ ਵਿਰੋਧੀ 'ਤੇ ਰਿਹਾ, ਉਹ ਇਹੋ ਜਿਹੇ ਮਸਲੇ ਜਿਹੜੇ ਆ ਇਹਨਾਂ ਦੇ ਵਿੱਚ ਲਿਪਤ ਨੇ। ਸੋ ਇਸੇ ਕਰਕੇ ਸ਼ਾਇਦ ਇਹ ਆਪਣਾ ਜਿਹੜੀ ਰੋਲ ਆ ਇਹ ਬੜੀ ਸਟਰੋਂਗਲੀ ਨਹੀਂ ਨਿਭਾ ਸਕਦੇ। ਅਗਲੇ ਸੱਜਣ ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਸੁਖਪ੍ਰੀਤ। ਹਾਂਜੀ ਅੰਕਲ ਜੀ, ਪਤਾ ਕੀ ਆ, ਕਾਂਗਰਸ ਤਾਂ ਇਹਨਾਂ ਨੂੰ ਕੁਛ ਕਹਿ ਨਹੀਂ ਸਕਦੀ ਅਕਾਲੀਆਂ ਨੂੰ, ਕਿਉਂਕਿ ਉਹਨਾਂ ਦਾ ਮੂੰਹ ਤਾਂ ਆਪ ਲਿਬੜਿਆ, ਇਹਨਾਂ ਨੂੰ ਤੁਹਾਨੂੰ ਕੀ ਕਹਿਣਗੇ ਹਨਾ ਜੀ। ਬਾਕੀ ਅੰਕਲ ਜਿਹੜੇ ਆਮ ਪਾਰਟੀ ਆ ਨਾ, ਇਹਦਾ ਇਹਨਾਂ ਦੀ ਅਕਲ ਖਰਾਬ ਹੋ ਗਈ ਆ। ਜੇ ਇਹਨਾਂ ਦੀ ਅਕਲ ਸਹੀ ਹੋਵੇ ਨਾ, ਇਹ ਆਪਣੀ ਪਾਰਟੀ ਨੂੰ ਇਕੱਠਿਆਂ ਰੱਖ ਸਕਦੇ ਆ, ਖਿੰਡੀ ਕਾਹਦੇ ਜਾਂਦੇ ਆ, ਇਹਨਾਂ ਦੀ ਅਕਲ ਖਰਾਬ ਹੋਈ ਆ। ਇਹਨਾਂ ਸਿਰਫ ਨਾਲ ਜੁੜੇ ਹੋਣ ਬੰਦੇ ਜਿਹਦੇ ਹੋਰ ਕੁਛ ਨੀ ਇਹਨਾਂ ਨੂੰ ਪਤਾ ਲੱਗਦਾ ਹੈਗਾ।
ਕਿਉਂ ਕਿ ਇਹ ਸੋਚਦੇ ਆ ਕਿ ਪਤਾ ਨਹੀਂ ਲੋਕ ਸਾਡੇ ਨਾਲ ਇੰਨੇ ਜੁੜੇ ਆ, ਪਰ ਇਹ ਇਹ ਨਹੀਂ, ਇਹਨਾਂ 'ਚ ਸੋਚ ਨਹੀਂ ਹੈਗੀ ਕਿ ਸਾਡੇ ਨਾਲ ਜਿਹੜੀ ਜੁੜਨੇ ਦੀ ਲਹਿਰ ਘੱਟ ਵਾ ਅਤੇ ਦੂਸਰੇ ਪਾਸੇ ਵਿਰੋਧ ਔਰ ਗੁੱਸੇ ਦੀ ਲਹਿਰ ਜ਼ਿਆਦੇ ਆ। ਇਹਨੂੰ ਜੇ ਇਹ ਸਮਝ ਲੈਣ ਨਾ ਇਹ, ਅਤੇ ਅੰਕਲ ਜੀ ਨਾ ਤਾਂ ਇਹ ਟੁੱਟਣ ਇੱਕ ਦੂਜੇ ਦੇ ਨਾਲ, ਉਹ ਨਾ ਵਿੱਚ ਦੋਦਾ ਬਿਨਾਂ ਸੋਚੇ ਸਮਝੇ ਬੰਦੇ ਕੱਢਣ ਅਤੇ ਨਾ ਨਾ ਆਪਣੀ ਪਾਰਟੀ ਨੂੰ ਖਡਾਉਣ। ਸੁਪ੍ਰੀਤ, ਬੜੀ ਅਹਿਮ ਤੁਸੀਂ ਗੱਲ ਕਹੀ ਆ ਕਿ ਆਮ ਆਦਮੀ ਪਾਰਟੀ 'ਤੇ ਬੜੀ ਆਸ ਆ, ਔਰ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਵਾ ਵੀ ਉਹਨਾਂ ਦੀ ਸਪੋਰਟ ਘੱਟ ਆ ਲੇਕਿਨ ਸੱਤਾਧਿਰ ਪਾਰਟੀ ਦਾ ਵਿਰੋਧ ਜ਼ਿਆਦਾ ਵਾ, ਰੋਸ ਸੱਤਾਧਿਰ ਦਾ ਜ਼ਿਆਦਾ ਵਾ, ਇਸ ਕਰਕੇ ਉਹਨਾਂ ਨੂੰ ਲੱਗ ਰਿਹਾ ਵੀ ਸਾਰੇ ਲੋਕ ਸਾਡੇ ਵੱਲ ਆ। ਸੋ ਉਹਨਾਂ ਨੂੰ ਆਪਣੇ ਆਪ ਨੂੰ ਇਕੱਠਾ ਕਰਨਾ ਪਊਗਾ, ਆਪਣੇ ਆਪ ਨੂੰ ਸਟਰੈਂਥਨ ਕਰਨਾ ਪਊਗਾ। ਇੱਕੋ ਹੀ ਮਸਲਾ ਮੈਂ ਕੁਝ ਲੀਡਰਾਂ ਨਾਲ ਜਦੋਂ ਗੱਲ ਕਰਦਾ ਵਾਂ ਤਾਂ ਉਹ ਇਹੋ ਹੀ ਆਉਂਦੇ ਆ ਕਿ ਡਿਸਿਪਲਿਨ ਰੱਖਣਾ ਬੜਾ ਜ਼ਰੂਰੀ ਹੈ, ਔਰ ਜਿਹੜਾ ਇਨਡਿਸਿਪਲਿਨ ਕ੍ਰੀਏਟ ਕਰ ਰਿਹਾ ਅਸੀਂ ਮਜਬੂਰ ਹੋ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ। ਲੇਕਿਨ ਫਿਰ ਵੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ ਵੀ ਜਿੰਨੇ ਵੀ ਇਕੱਠੇ ਰਹਿ ਸਕਣ, ਕਿਉਂਕਿ ਉਹਦੇ ਨਾਲ ਆਪੋਜੀਸ਼ਨ ਜਿਹੜੀ ਆ ਉਹ ਡੈਫੀਨੇਟਲੀ ਸਟਰੈਂਥਨ ਹੁੰਦੀ। ਮੈਂ ਤਾਂ ਇਹ ਵੀ ਕਹੂੰਗਾ ਕਿ ਕਈ ਮਸਲਿਆਂ 'ਤੇ ਆਪੋਜੀਸ਼ਨ ਨੂੰ ਇਕੱਠੇ ਹੋ ਕੇ ਉਹ ਮਸਲੇ ਜਿਹੜੇ ਆ ਉਹ ਚੁੱਕਣੇ ਚਾਹੀਦੇ ਆ। ਸੋ ਵਿਰੋਧੀ ਧਿਰ ਇੰਨੇ ਕਮਜ਼ੋਰ ਨਹੀਂ ਗਏ, ਪਰ ਲੱਗ ਇਹ ਰਿਹਾ ਵਾ ਵੀ ਵਿਰੋਧੀ ਧਿਰ ਜਿਹੜੇ ਆ ਆਪਸ ਦੇ ਵਿੱਚ ਬਹੁਤ ਵੰਡੇ ਹੋਏ ਨੇ। ਸ਼ਾਇਦ ਇਸੇ ਚੀਜ਼ ਦਾ ਫਾਇਦਾ ਆਪਾਂ ਵੇਖ ਰਹੇ ਹਾਂ ਵੀ ਸਰਕਾਰ ਨੂੰ ਮਿਲ ਰਿਹਾ ਹੈ। ਇਸੇ ਕਰਕੇ ਮੇਰਾ ਖਿਆਲ ਹੈ ਵੀ ਨਿੱਜੀ ਬੱਸਾਂ ਦੀਆਂ ਕੰਪਨੀਆਂ, ਰੇਤ ਬਜਰੀ ਮਾਫੀਆ, ਕੇਬਲ ਮਾਫੀਆ ਆਪਣੀ ਮਨਮਰਜ਼ੀ ਕਰ ਰਿਹਾ। ਮੈਂ ਜਿਵੇਂ ਅੱਗੇ ਕਿਹਾ ਕਿ ਸ਼ਾਇਦ ਲੋੜ ਹੈ ਕਿ ਇਹਨਾਂ ਸਾਰਿਆਂ ਨੂੰ ਕੁਝ ਮਸਲਿਆਂ 'ਤੇ ਇਕੱਠੇ ਹੋ ਕੇ ਰੋਸ ਮੁਜ਼ਾਹਰੇ ਕਰਨੇ ਚਾਹੀਦੇ। ਇੱਥੇ ਮੈਂ ਵੀ ਕਹਿਣਾ ਚਾਹੂੰਗਾ ਕਿ ਮੀਡੀਆ ਨੂੰ ਅਤੇ ਲੋਕਾਂ ਨੂੰ ਆਪਣੀ ਆਵਾਜ਼ ਜਿਹੜੀ ਆ ਇਹ ਹੋਰ ਬੁਲੰਦ ਕਰਨ ਦੀ ਲੋੜ ਆ, ਤਦ ਹੀ ਸਰਕਾਰ ਜਿਹੜੀ ਆ ਉਹਦੇ 'ਤੇ ਇੱਕ ਤਰੀਕੇ ਦਾ ਚੈੱਕ ਰਹੂਗਾ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਨੇ। ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ, ਗੁਰਬਚਨ ਮਾਨ ਅਰਜ ਕਰ ਰਹੇ। ਹਾਂਜੀ ਹਾਂਜੀ, ਗੁਰਬਚਨ ਜੀ ਸਵਾਗਤ ਹੈ। ਬਿਲਕੁਲ ਤੁਹਾਡੀ ਆਬਜ਼ਰਵੇਸ਼ਨ ਕਰੈਕਟ ਹੈ ਸੰਧੂ ਸਾਹਿਬ। ਜਿਹੜੀਆਂ ਅਪੋਜੀਸ਼ਨ ਪਾਰਟੀਆਂ, ਮੇਰਾ ਨਹੀਂ ਖਿਆਲ ਉਹ ਰੀਜ਼ਨੇਬਲ ਰੋਲ ਅਦਾ ਕਰ ਰਹੀਆਂ, ਕਿਉਂਕਿ ਡੈਮੋਕਰੈਟਿਕ ਸਿਸਟਮ ਦੇ ਵਿੱਚ ਜੇ ਉਹਨਾਂ ਨੇ ਰੋਲ ਹੀ ਅਦਾ ਨਹੀਂ ਕਰਨਾ ਗਾ ਤਾਂ ਫਿਰ ਤਾਂ ਇੱਕ ਕਿਸਮ ਦੀ ਡਿਕਟੇਟਰਸ਼ਿਪ ਹੀ ਹੈਗੀ ਹੈ। ਜਦੋਂ ਉਹਨਾਂ ਨੇ ਚੈਲੇਂਜਸ ਨਹੀਂ ਆਉਣੇ ਰੂਲਿੰਗ ਪਾਰਟੀ ਵਾਸਤੇ, ਉਹਨਾਂ ਨੂੰ ਕਈ ਵਾਰੀ ਸ਼ਾਇਦ ਪਤਾ ਵੀ ਨਾ ਲੱਗਦਾ ਹੋਵੇ ਵੀ ਸਾਡੀਆਂ ਕੀ ਗੱਲਾਂ ਹੈਗੀਆਂ ਨੇ ਜਿਹੜੀਆਂ ਲੋਕਾਂ ਨੂੰ ਪਸੰਦ ਨਹੀਂ ਗੀਆਂ। ਇਹ ਤਾਂ ਅਪੋਜੀਸ਼ਨ ਦਾ ਹੀ ਫਰਜ਼ ਹੁੰਦਾ ਨਾ, ਲੋਕਾਂ ਦੀ ਜਿਹੜੀ ਆਵਾਜ਼ ਹੈ ਖਾਸ ਕਰਕੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਨਹੀਂ ਪਸੰਦ ਕੀਤੀਆਂ ਜਾ ਰਹੀਆਂ ਉਹਨਾਂ ਨੂੰ ਦੱਸਿਆ ਜਾਵੇ। ਪਰ ਮੈਨੂੰ ਲੱਗਦੀ ਮਜਬੂਰੀ ਉੱਥੇ ਇਹ ਵੀ ਲੱਗਦੀ ਹੈਗੀ ਹੈ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਮੇਰਾ ਖਿਆਲ ਹੈ ਉਹਦਾ ਸ਼ੱਕ ਇਉਂ ਲੱਗਦਾ ਹੈਗਾ ਵੀ ਉਹ ਕੰਪਰੋਮਾਈਜ਼ ਕਰਦੇ ਹੈਗੇ ਨੇ। ਇਹ ਨਹੀਂ ਗਾ ਵੀ ਅਵੇਅਰ ਨਹੀਂ ਗਏ ਉਹ, ਪਰ ਇਹ ਹੈ ਕਿ ਉਹਨਾਂ ਦੇ ਛੋਟੇ ਮੋਟੇ ਕੰਮ, ਮੇਰਾ ਖਿਆਲ ਉਹਨਾਂ ਦੇ ਜ਼ਾਤੀ ਕੰਮ ਜਿਹੜੇ ਹੈਗੇ ਉਹ ਸਰਕਾਰ ਕਰਦੀ ਰਹਿੰਦੀ ਹੈਗੀ ਹੈ, ਅਤੇ ਉਹਦੀ ਬਦੌਲਤ ਫਿਰ ਉਹ ਜਿਹੜਾ ਵੱਡਾ ਕ੍ਰਿਟੀਸਿਜ਼ਮ ਜਿਹੜਾ ਹੈਗਾ ਸਰਕਾਰ ਦਾ, ਮੇਰਾ ਖਿਆਲ ਉਹ ਕਰਨੋਂ ਬਚਦੇ ਨੇ। ਅਤੇ ਜਿੱਥੇ ਤੱਕ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਆਪਾਂ ਵੇਖਦੇ ਹੈਗੇ ਹਾਂ, ਬਿਲਕੁਲ ਤਮਾਸ਼ਾ ਹੀ ਹੈ। ਉੱਥੇ ਉਹਨਾਂ ਦਾ ਰੋਲ ਬਣਦਾ ਹੁੰਦਾ ਆਮ ਤੌਰ ਦੇ ਉੱਪਰ ਵਾਕਆਊਟ ਕਰਨ ਤੋਂ ਬਿਨਾਂ, ਕੋਈ ਹੋਰ ਉਹਨਾਂ ਦੇ ਕੋਲ ਗੱਲ ਨਹੀਂ ਹੁੰਦੀ। ਕਦੀ ਵੀ ਨਹੀਂ ਹੋਇਆ ਵੀ ਉਹ ਕਿਸੇ ਗੱਲ ਨੂੰ ਡਿਸਕਸ ਕਰਕੇ ਉਹਨਾਂ ਨੂੰ ਇਹ ਜ਼ਾਹਰ ਕਰਦੇ ਪਏ ਹੋਣ ਵੀ ਆਹ ਤੁਹਾਡੀ ਚੀਜ਼ ਗਲਤ ਸੀ, ਇਹਦਾ ਅਲਟਰਨੇਟਿਵ ਆਹ ਹੈਗਾ। ਸੋ ਮੈਨੂੰ ਲੱਗਦਾ ਵੀ ਅਪੋਜੀਸ਼ਨ ਵਾਲਾ ਜਿਹੜਾ ਰੋਲ ਬਣਦਾ ਰੋਲ ਹੈਗਾ ਜਿਹੜਾ ਉਹ ਨਹੀਂ ਪਲੇ ਹੋ ਰਿਹਾ। ਬਿਲਕੁਲ ਗੁਰਬਚਨ ਮਾਨ ਜੀ, ਮੇਰੇ ਖਿਆਲ ਚਾਹੀਦਾ ਇਹ ਵਾ ਵੀ ਅਪੋਜੀਸ਼ਨ ਪਾਰਟੀਜ਼, ਲੀਡਰ ਆਫ ਦੀ ਅਪੋਜੀਸ਼ਨ, ਉਹਦਾ ਇੱਕ ਪੂਰਾ ਸੈਕਰਟੇਰੀਏਟ ਹੋਵੇ ਜਿਹਦੇ ਵੱਖਰੇ ਅੰਗ ਹੋਣ, ਔਰ ਉਹ ਦੇਖਣ ਕਿ ਹੁਣ ਐਗਰੀਕਲਚਰ ਇਸ਼ੂ 'ਤੇ ਅਸੀਂ ਕੀ ਸਟੈਂਡ ਲੈਣਾ ਵਾ, ਇੰਡਸਟਰੀਅਲ ਇਸ਼ੂ 'ਤੇ ਕੀ ਸਟੈਂਡ ਲੈਣਾ ਵਾ, ਸੋਸ਼ਲ ਇਸ਼ੂਜ਼ 'ਤੇ ਅਸੀਂ ਕੀ ਸਟੈਂਡ ਲੈਣਾ ਵਾ। ਇਹ ਮੇਰੇ ਖਿਆਲ ਐਵੇਂ 2-4 ਦਿਨ ਲਈ ਆਉਂਦੇ ਆ ਚੰਡੀਗੜ੍ਹ ਆਪਣੇ ਨਿੱਜੀ ਕੰਮ ਜੇ ਕਰਾ ਕੇ ਵਾਪਸ ਚਲੇ ਜਾਂਦੇ ਆ। ਸੋ ਇਹ ਲਗਾਤਾਰ ਸੈਕਰਟੇਰੀਏਟ ਜਿਹੜਾ ਵਾ ਜਿੱਥੇ ਲੋਕ ਆਪਣੇ ਮਸਲੇ ਚੁੱਕ ਸਕਣ, ਲੋਕ ਆਪਣੀਆਂ ਪ੍ਰੋਬਲਮਸ ਲਿਆ ਸਕਣ, ਸੋ ਕੋਈ ਸਿਸਟਮ ਨਾ ਸਰਕਾਰ ਦਾ ਹੀ ਬਣਿਆ ਅਤੇ ਨਾ ਵਿਰੋਧੀ ਧਿਰਾਂ ਦਾ ਹੀ ਬਣਿਆ ਵਾ, ਇਹ ਵੇਖਣ ਦੇ ਵਿੱਚ ਸਾਨੂੰ ਨਜ਼ਰ ਆ ਰਿਹਾ ਵਾ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਆ। ਹੈਲੋ ਕੰਵਰ ਸਾਹਿਬ, ਸਤਿ ਸ਼੍ਰੀ ਅਕਾਲ। ਅਵਤਾਰ ਸਿੰਘ ਛੀਨਾ ਜ਼ਿਲ੍ਹੇ। ਹਾਂਜੀ ਹਾਂਜੀ ਅਵਤਾਰ ਸਿੰਘ ਜੀ, ਸਵਾਗਤ ਹੈ, ਦੱਸੋ ਤੁਹਾਡਾ ਕੀ ਵਿਚਾਰ ਹੈ। ਕੰਵਰ ਸਾਹਿਬ, ਇੱਕ ਹੋਰ ਵਿਰੋਧੀ ਧਿਰ ਆ ਜਿਹੜੀ ਐਵਰਗ੍ਰੀਨ ਹੁੰਦੀ ਆ, ਔਰ ਉਹਨੂੰ ਥੋੜਾ ਜਿਹਾ ਜਥੇਬੰਦਕ ਢਾਂਚੇ ਦੇ ਤੌਰ ਤੇ ਅੱਗੇ ਆਉਣਾ ਚਾਹੀਦਾ ਜੀ। ਉਹ ਹੈਗੀ ਬੁੱਧੀਜੀਵੀਆਂ ਦੀ ਧਿਰ। ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ, ਬਹੁਤ ਚੰਗੀ ਗੱਲ ਕੀਤੀ ਤੁਸੀਂ। ਹਾਂਜੀ ਹਾਂਜੀ, ਮੈਂ ਗੱਲ ਇਹ ਆਪਦੀ ਪੂਰੀ ਕਰਨ ਲਈ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੈ ਜੇ ਇਜਾਜ਼ਤ ਦਿਓ ਤਾਂ। ਹਾਂਜੀ, ਬਹੁਤ ਲੰਬੀ ਨਾ ਹੋਵੇ, ਬਾਕੀ ਸੁਣਾ ਦਿਓ ਤੁਸੀਂ। ਹਾਂਜੀ, ਬਿਲਕੁਲ ਲੰਬੀ ਨਹੀਂ ਹੈ ਜੀ ਜੀ। ਹਾਕਮ ਇੱਕ ਦੇਸ਼ ਦਾ ਤਾਨਾ ਸ਼ਾਹ ਬਣਿਆ ਜੀ, ਧਨ ਤਾਕਤ ਇਕੱਠੀ ਕਰਨ ਦਾ ਉਸ ਤਾਣਾ ਤਣਿਆ, ਕੁਝ ਮੋਹਤਵਰਾਂ ਕੁਝ ਪਤਵੰਤਿਆਂ ਕੁਝ ਹਿੰਮਤ ਕੀਤੀ, ਸ਼ਿਕਾਇਤ ਕੀਤੀ ਫਰਿਆਦ ਕੀਤੀ ਆਖੀ ਹਕੀਕੀ, ਦਸਾਂ ਵਿੱਚੋਂ 9 ਤੁਹਾਡੇ ਰਾਜ ਵਿੱਚ ਉਖੇ,
ਹੋਵੇ ਨਜ਼ਰ ਸਵੱਲੀ ਸਰ ਜੀ ਹੋ ਜਾਵਣ ਸੌਖੇ। ਤਾਨਾ ਸ਼ਾਹ ਦਾ ਹੁਣ ਉੱਤਰ ਸੁਣਿਓ ਜੀ। ਨੌਵਾਂ ਦੀ ਪਰਵਾਹ ਨਾ ਮੈਨੂੰ, ਦਸਵਾਂ ਸੁਣਦਾ ਮੇਰੀ ਸੀਟੀ। ਨੌਵਾਂ ਨੂੰ ਨਿਹੱਥੇ ਕਰਕੇ ਦਸਵੇਂ ਹੱਥ ਬੰਦੂਕ ਮੈਂ ਦਿੱਤੀ। ਹੇ ਬੁੱਧੀਜੀਵੀਓ, ਹੇ ਪਤਵੰਤਿਓ, ਤੁਸੀਂ ਕਿਉਂ ਨਿਰਾਸੇ? ਲੋਕ ਰਾਜ ਹੈ ਬਈ, ਤੁਹਾਡੀ ਮਰਜ਼ੀ, ਹੋਵੋ ਜਿਸ ਪਾਸੇ। ਹਾਕਮ ਦੀ ਘੁਰਕੀ ਸੁਣ ਕੇ ਬੁੱਧੀਜੀਵੀ ਚੁੱਪ, ਪਤਵੰਤੇ ਚੁੱਪ, ਨਾ ਰੋਏ ਨਾ ਹੱਸੇ, ਬੁੱਧੀਜੀਵੀਆਂ ਦੀ ਕੀ ਮਜਬੂਰੀ? ਕੰਵਰਜੀਤ ਸਿੰਘ ਸੰਧੂ ਦੱਸੇ। ਧੰਨਵਾਦ ਜੀ। ਮਿਹਰਬਾਨੀ ਮਿਹਰਬਾਨੀ ਭਾਈ ਸਾਹਿਬ, ਬਿਲਕੁਲ ਠੀਕ ਤੁਸੀਂ ਕਿਹਾ ਕਿ ਇੰਟੈਲੀਜੈਂਸੀਆ ਬੁੱਧੀਜੀਵੀ ਜਿਹੜੇ ਆ ਬਹੁਤ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਆ। ਮੀਡੀਆ ਤੋਂ ਇਲਾਵਾ, ਮੈਂ ਮੀਡੀਆ ਦੀ ਗੱਲ ਕੀਤੀ ਸੀ, ਇਸ ਤੋਂ ਇਲਾਵਾ ਬੁੱਧੀਜੀਵੀ ਜਿਹੜੇ ਆ ਉਹਨਾਂ ਦਾ ਇੱਕ ਆਪਣਾ ਵੱਖਰਾ ਰੋਲ ਆ, ਜੇ ਉਹ ਲਗਾਤਾਰ ਅਖਬਾਰ ਦੇ ਜ਼ਰੀਏ, ਟੀ ਵੀ ਦੇ ਜ਼ਰੀਏ, ਮੀਡੀਆ ਦੇ ਜ਼ਰੀਏ, ਔਰ ਜਿਵੇਂ ਇਹ ਆਪਣੇ ਅਵਤਾਰ ਸਿੰਘ ਛੀਨਾ ਹੁਣਾਂ ਨੇ ਇੱਕ ਕਵਿਤਾ ਸੁਣਾਈ ਆ, ਇਹਦੇ ਜ਼ਰੀਏ ਮੇਰੇ ਖਿਆਲ ਉਹ ਆਪਣਾ ਰੋਲ ਜਿਹੜਾ ਵਾ, ਆਪਣੀ ਗੱਲ ਜੇ ਕਹਿੰਦੇ ਰਹਿਣ, ਵਿਚਾਰਧਾਰਾ ਜਿਹੜੀ ਆ ਲੋਕਾਂ ਦੇ ਸਾਹਮਣੇ ਲਿਆਉਂਦੇ ਰਹਿਣ, ਤਾਂ ਉਹ ਵੀ ਇੱਕ ਸਰਕਾਰ 'ਤੇ ਬਹੁਤ ਵੱਡਾ ਪ੍ਰੈਸ਼ਰ ਬਣਦਾ ਵਾ ਅਨਫੋਰਚੁਨੇਟਲੀ ਬੁੱਧੀਜੀਵੀਆਂ ਦੀ। ਔਰ ਉਹਨਾਂ ਦੀ ਬੁੱਧੀਜੀਵੀਆਂ ਦੀ ਕੋਈ ਮਜਬੂਰੀ ਵੀ ਨਹੀਂ ਹੁੰਦੀ, ਕਿਉਂਕਿ ਸਿਆਸੀ ਲੀਡਰਾਂ ਦੀ ਮਜਬੂਰੀਆਂ ਹੁੰਦੀਆਂ ਵਾ, ਔਰ ਬੁੱਧੀਜੀਵੀ ਜਿਹੜੇ ਆ ਕਿਉਂਕਿ ਉਹ ਇੱਕ ਮੈਚਿਓਰ ਤਰੀਕੇ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਇਹ ਡੈਫੀਨੇਟਲੀ ਇਹ ਰੋਲ ਜਿਹੜਾ ਵਾ ਮੈਂ ਡੈਫੀਨੇਟਲੀ ਐਗਰੀ ਕਰਦਾ ਵਾਂ ਵੀ ਇਹ ਬਾਖੂਬੀ ਨਿਭਾਉਣਾ ਚਾਹੀਦਾ ਵਾ। ਬਹੁਤ ਬਹੁਤ ਧੰਨਵਾਦ, ਬਹੁਤ ਸੋਹਣੀ ਸਾਨੂੰ ਇਸ ਤਰ੍ਹਾਂ ਦੀਆਂ ਆਪਣੇ ਤੁਸੀਂ ਜੋ ਲਿਖਦੇ ਜੇ ਪੰਕਤੀਆਂ ਉਹ ਸੁਣਾਉਂਦੇ ਰਿਹਾ ਕਰੋ ਅਵਤਾਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ। ਅਗਲੇ ਸੱਜਣ ਦੇਖਦੇ ਹਾਂ ਕੀ ਕਹਿਣਾ ਚਾਹੁੰਦੇ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸੁਰਿੰਦਰ ਸਿੰਘ ਸ਼ੇਰਪੁਰੀ ਬੋਲਦਾ ਜੀ। ਹਾਂਜੀ ਸੁਰਿੰਦਰ ਸਿੰਘ ਜੀ, ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਅਸੀਂ ਵਿਰੋਧੀ ਧਿਰ ਦੀ ਗੱਲ ਕਰ ਰਹੇ ਹਾਂ ਵੀ ਉਹ ਕਿਉਂ ਕਮਜ਼ੋਰ ਜਿਹਾ ਪਏ ਲੱਗਦੇ ਆ। ਦੇਖੋ ਜੀ, ਵਿਰੋਧੀ ਧਿਰ ਅੱਗੇ ਤਾਂ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਤਾਂ ਸਿਰਫ ਕਾਂਗਰਸ ਤੇ ਅਕਾਲੀ ਰਹੇ ਆ ਜੀ, ਇੱਕ ਦੂਜੇ ਦੇ ਵਿਰੋਧੀ, ਪਰ ਉਹ ਦੋਨਾਂ ਦੀਆਂ ਰਿਸ਼ਤੇਦਾਰੀਆਂ ਇੱਕ, ਖਾਣਾ ਪੀਣਾ ਇੱਕ, ਸਿਰਫ ਸਟੇਜਾਂ ਦੇ ਉੱਤੇ ਇੱਕ ਦੂਜੇ ਦੇ ਖਿਲਾਫ਼ ਬੋਲਦੇ ਆ ਜੀ। ਹਾਂਜੀ, ਹੁਣ ਤੀਜੀ ਪਾਰਟੀ ਜੇ ਆਮ ਆਦਮੀ ਪਾਰਟੀ ਆਈ ਆ ਤਾਂ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਆ। ਉਹਨਾਂ ਨੂੰ ਇਹ ਨੀ ਵੀ ਤੁਸੀਂ ਕਹੀ ਜਾਓ ਵੀ ਉਹਨਾਂ ਦੇ ਵਿੱਚੋਂ ਬੰਦੇ ਕੱਢਦੇ ਸੀ, ਉਹ ਗਲਤ ਆ ਜੀ, ਇਹ ਆ ਉਹ ਆ, ਉਹਨਾਂ ਨੂੰ ਥੋੜਾ ਜਿਹਾ ਟਾਈਮ ਤਾਂ ਦਿਓ। ਵਿਰੋਧੀ ਪਾਰਟੀਆਂ ਤਾਂ ਆਪ ਉਹਨਾਂ ਸਾਰੀਆਂ ਖਿਲਾਫ਼ ਹੈ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਆ। ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਵਾ, ਮੌਕਾ ਉਹਨਾਂ ਨੂੰ ਮਿਲ ਰਿਹਾ ਵਾ, ਪਰ ਉਹਨਾਂ ਨੂੰ ਵੀ ਮੇਰੇ ਖਿਆਲ ਲੋੜ ਆ ਵੀ ਸਟੇਜਾਂ ਤੋਂ ਥੱਲੇ ਉਤਰ ਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਮਸਲੇ ਚੁੱਕਣ, ਇਹ ਬਹੁਤ ਲੋੜ ਆ। ਸਟੇਜਾਂ ਦੇ ਉੱਤੇ ਤਾਂ ਸਾਰੇ ਇਸ ਵੇਲੇ ਲੋਕਾਂ ਨੂੰ ਮੱਤ ਦੇਈ ਜਾਂਦੇ ਆ, ਪਰ ਲੋਕਾਂ ਦੇ ਮਸਲੇ ਚੁੱਕਣ ਦੀ ਬਹੁਤ ਜ਼ਿਆਦਾ ਲੋੜ ਹੈ। ਮੈਂ ਹੁਣੇ ਦੇਖ ਰਿਹਾ ਸੀ ਵੀ ਕਿਵੇਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾ ਰਿਹਾ ਸੀਗਾ ਇੱਕ ਪ੍ਰੋਟੈਸਟ ਨੂੰ ਤੋੜਨ ਵਾਸਤੇ। ਮੇਰਾ ਖਿਆਲ ਹੈ ਵਾਟਰ ਕੈਨਨ ਜਿਹੜਾ ਵਾ ਜਾਂ ਪਾਣੀ ਜਿਹੜਾ ਵਾ, ਪਾਣੀ ਤਾਕਤ ਦਿੰਦਾ ਤੁਹਾਨੂੰ, ਇਹ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਆ ਪਾਣੀ ਜਿਹੜਾ ਵਾ। ਸੋ ਮੇਰੇ ਖਿਆਲ ਇਹਦੇ ਤੋਂ ਤਾਕਤ ਲੈਣੀ ਚਾਹੀਦੀ ਹੈ, ਨਾ ਕਿ ਇਹਦੇ ਤੋਂ ਡਰਨਾ ਚਾਹੀਦਾ ਵਾ ਕਿ ਤੁਸੀਂ ਜਦੋਂ ਪ੍ਰੋਟੈਸਟ ਹੁੰਦੀਆਂ ਵਾ ਉੱਥੇ ਵਾਟਰ ਕੈਨਨ ਇਸਤੇਮਾਲ ਹੁੰਦੇ ਵੀ ਤੁਸੀਂ ਦੌੜ ਜਾਓ ਇੱਥੋਂ। ਹੁਣ ਸਮਾਂ ਹੋ ਗਿਆ ਇੱਕ ਹੋਰ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਵਿਰੋਧੀ ਧਿਰਾਂ ਦੀ ਜਿਹੜੀ ਭੂਮਿਕਾ ਵਾ ਉਹਨਾਂ ਨੂੰ ਕਿਵੇਂ ਨਿਭਾਉਣੀ ਚਾਹੀਦੀ ਆ ਇਹਦੇ ਬਾਰੇ ਅਸੀਂ ਇਹ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਸੀਂ ਸੁਣ ਰਹੇ ਜੇ ਸ਼ੋਅ ਹੈਲੋ ਗਲੋਬਲ ਪੰਜਾਬ। ਅੱਜ ਅਸੀਂ ਵਿਚਾਰ ਰਹੇ ਹਾਂ ਵਿਰੋਧੀ ਧਿਰਾਂ ਦਾ ਮਸਲਾ ਵੀ ਵਿਰੋਧੀ ਧਿਰ ਜਿਹੜੇ ਆ ਉਹ ਕਮਜ਼ੋਰ ਜਿਹੇ ਕਿਉਂ ਪਏ ਦਿਸਦੇ ਆ। ਪਰ ਮੈਨੂੰ ਬਹੁਤ ਸਾਰੀਆਂ ਈਮੇਲਸ ਆਈਆਂ ਵਾਂ ਕਈ ਡਿਫਰੈਂਟ ਇਸ਼ੂਜ਼ 'ਤੇ ਜਿਹੜੇ ਅਸੀਂ ਪਿਛਲੇ ਹਫ਼ਤੇ ਟੇਕਅਪ ਕੀਤੇ ਆ, ਉਸ ਤੋਂ ਪਹਿਲਾਂ ਟੇਕਅਪ ਕੀਤੇ ਆ, ਕਈ ਦਿਨਾਂ ਤੋਂ ਅਸੀਂ ਇਹ ਈਮੇਲਸ ਲੈ ਨਹੀਂ ਸਕੇ। ਸੋ ਜਿਹੜੇ ਕਾਲਰ ਇਸ ਵੇਲੇ ਹੋਲਡ 'ਤੇ ਨੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਥੋੜ੍ਹਾ ਜਿਹਾ ਹੋਰ ਇੰਤਜ਼ਾਰ ਕਰ ਲੈਣ। ਮੈਂ ਇੱਕ ਦੋ ਈਮੇਲਸ ਜਿਹੜੀਆਂ ਵਾ ਉਹਨਾਂ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਫਿਰ ਲੋਕ ਮੈਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਈਮੇਲ ਮੰਗਵਾਉਂਦੇ ਤਾਂ ਜੇ, ਪਰ ਈਮੇਲ ਤੁਸੀਂ ਬ੍ਰੌਡਕਾਸਟ ਨਹੀਂ, ਟੈਲੀਕਾਸਟ ਨਹੀਂ ਕਰਦੇ। ਪਰਸੋਂ ਵਾਲੇ ਮਸਲੇ 'ਤੇ ਯਾਨੀ ਭਾਰਤ ਪਾਕਿਸਤਾਨ ਸੰਬੰਧ ਦੀ ਚਰਚਾ ਉੱਤੇ ਮੈਨੂੰ ਕੁਝ ਈਮੇਲਸ ਜਿਹੜੀਆਂ ਵਾ ਆਈਆਂ ਵਾਂ। ਇੱਕ ਈਮੇਲ ਆਈ ਆ ਗੁਰਪਾਲ ਗਿੱਲ ਹੋਣਾ ਤੋਂ, ਉਹਨਾਂ ਇਹ ਨਹੀਂ ਦੱਸਿਆ ਕਿੱਥੋਂ ਆ, ਪਰ ਉਹਨਾਂ ਦੇ ਟੈਲੀਫੋਨ ਜਿਹੜਾ ਉਹਨਾਂ ਮੈਨਸ਼ਨ ਕੀਤਾ ਉਹ ਟੈਲੀਫੋਨ ਤੋਂ ਮੈਨੂੰ ਲੱਗਦਾ ਵਾ ਵੀ ਸ਼ਾਇਦ ਅਮੈਰੀਕਾ ਦੇ ਜਾਰਜੀਆ 'ਚੋਂ ਉਹ ਕਾਲ ਉਹਨਾਂ ਨੇ ਈਮੇਲ ਭੇਜੀ ਆ। ਉਹਨਾਂ ਕਿਹਾ ਹੈ ਕਿ ਦੋਵਾਂ ਮੁਲਕਾਂ 'ਚ ਅਸਲੀ ਮਸਲਾ ਜਿਹੜਾ ਉਹ ਕਸ਼ਮੀਰ ਦਾ ਮਸਲਾ ਵਾ। ਕਸ਼ਮੀਰ ਦੇ ਮਸਲੇ 'ਤੇ 4 ਵਾਰੀ ਲੜਾਈ ਹੋ ਚੁੱਕੀ ਆ, ਫਿਰ ਵੀ ਲਾਈਨ ਆਫ ਕੰਟਰੋਲ ਜਿਹੜਾ ਬਦਲ ਨਹੀਂ ਸਕਿਆ। ਸੋ ਇਹ ਬਿਹਤਰ ਹੋਊਗਾ ਕਿ ਇਹ LOC ਲਾਈਨ ਆਫ ਕੰਟਰੋਲ ਜਿਹੜਾ ਵਾ ਇਹਨੂੰ ਅੰਤਰਰਾਸ਼ਟਰੀ ਬਾਰਡਰ IB ਡਿਕਲੇਅਰ ਕੀਤਾ ਜਾਵੇ, ਇਹਨੂੰ ਮੰਨ ਲਿਆ ਜਾਵੇ। ਇਹੋ ਹੀ ਗੱਲ ਟੋਰਾਂਟੋ ਤੋਂ ਇੰਡੀਅਨ ਨੇਵੀ ਦੇ ਰਿਟਾਇਰਡ
कॉमोडोर इंडियन नेवी के रिटायर्ड कॉमोडोर मक्खन सिंह ने यह गल लिखी है। एक होर ईमेल आई है हरभजन मनकू होना तो उन्होंने साड़िया खबर च जी सा न्यूज़ है ग्लोबल पंजाब की न्यूज़ है उन्होंने खबरों के लुधियाना के फील्डगंज स्कूल बारे एक रिपोर्ट देखी सी। फील्डगंज स्कूल के उन्हें लिखा वा कि यह दिखाया गया सीगा इस न्यूज़ रिपोर्ट के स्कूल की जी छाती है नहीं गी सो उन्हें सुझाव दिता वा बहुत चंगा सुझाव वा कि यह स्कूल दोटो वा छत तो बिना दोटो पंजाब के मंत्री साहबान जड़े आ सिक्ख्या मंत्री आ उन्होंने दिखाई जा। तीन दिन पहलों असी एक मसला चुकया पार्टियां दे विच अंदरूनी लड़ाई बारे मैं पूछा सी इनफैक्ट आम आदमी पार्टी का जिक्र करदे मैं पूछा सी भी जे सुच्चा सिंह छोटेपुर नूं तुसीं कन्वीनर हटाउणा वा बतौर कन्वीनर तो फिर किनूं उहदे थां ते कन्वीनर लाया जाए। इस मसले ते सुखबीर अटवाल होना ने कहा वा भी साबका हाकी कप्तान प्रगट सिंह नूं उहनां दी थां देनी चाहीदी आ क्योंकि उहनां दा रहिण सहिण एक आम आदमी वर्गा वैसे भी उह कप्तान रहे हॉकी दे कप्तान पर सुखबीर अटवाल जी प्रगट सिंह इस वेले अकाली दल के मैंबर आ आम आदमी पार्टी के नहीं ने। एक होर ईमेल आई आ संतोख सिंह होना तो संतोख सिंह उन्होंने कहा कि पंजाब का कन्वीनर जरा हिम्मत सिंह शेरगिल होना चाहिए वा हिम्मत सिंह शेरगिल ने आनंदपुर साहब तो इलैक्शन लड़ी सी वो हार गए सन वो कहते हैं कि हिम्मत सिंह शेरगिल पढ़े लिखे ने नौजवान ने। एक होर सज्जन गुरप्रताप सिंह ने आप विच हो रही कार्रवाइया तो चिंता जाहिर की है तो यह सुझाव दिता है कि छोटेपुर की थान पर उन्हें कहा सुखपाल सिंह खहरा जिहड़े कांग्रेस के लीडर ने प्रगट सिंह जिहड़े अकाली दल के लीडर ने अते हंसराज हंस जिहड़े सिंगर ने वो भी अकाली दल च रहे इहो जिहे वर्गे लोगों नूं अगे लियाउणा चाहीदा वा। इनफैक्ट मैं इन्हां दे बहुते विचारां दे नाल सहमत नहीं गा क्योंकि ये बहुत दूजियां पार्टियां दे लोगों की गल हो रही है लेकिन फिर भी इन्हां दे विचार मैं सोचा भी तुहाडे नाल मैं सांझे जरूर करा। कुछ सज्जन साडे नाल होल्ड ने पहले मैं उन्होंने गल सुन के फिर मैं समा रहा एक दो होर ईमेल्स लाऊंगा। हैलो हैलो सत श्री अकाल संधू साहब। सत श्री अकाल जी कौन बोल रहे? मैं हरजीत बोल रहा जी टोरंटो तो। हाँ जी हाँ जी हरजीत जी माफ करना मैं तुहानू होल्ड कराया काफी देर तो। कोई नहीं जी कोई गल नहीं। हाँ जी दसो हरजीत जी। हाँ जी संधू साहब बहुत रीजन तो तुम पहला मेथों पहला कालरा ने तुम भी दसे दते है जी कि अपोजिशन का की रोल क्यों नहीं हो रहा है सारा कुछ जी भी रले है सारा कुछ है जी पर ये तो बिना भी दो तीन कारण होर भी है जिदे करके गवर्नमेंट ने इत जी जी वही इस तरह का क्रिएट करया होया सिस्टम जी के जे कोई बोलना भी चाहे ओनू बोलन नहीं दिता जाता जिवें के कई इंडिविजुअल जिवें तुसीं सुखपाल खहरा दा नाम लिया जी उन्हां ते मुड़ के केस कर दो उन्हां नूं बदनाम कर दो या कोई होर कोई भी एबीसी होवे इस तरह दे बिल्कुल ठीक है करे पे। दूजी एक इन्हां ने पैसा इन्ना ज्यादा इकट्ठा कर लिया कि पैसे दे जोर नाल भी पैसा भी वंडिया जांदा बिल्कुल ठीक है या बिल्कुल ठीक है बहुत हरजीत जी बिल्कुल बिल्कुल सही विचार ने तुहाडे अपोजिशन का मूँह बंद करके उन्होंने खिलाफ केस करके उन्होंने मूँह बंद करने की कोशिश की जाती है और फिर पैसा इन्ना हो गया कि पैसे नाल लोग जोड़े आ उन्होंने मूँह जोड़ा वा वह भी चुप कराया जाता वा यही कारण ने कि अपोजिशन जी कमज़ोर क्यों पई दिसती है। देखते हैं अगले साढ़े सज्जन की कहना चाहते हैं। हैलो हाँ जी सर सत श्री अकाल जी मैं इतों बेस्ट ब्रो तो बोल रही हूँ वैसे टूरिस्ट स्कूल तो आई हुई है। ओके कौन बोल रहे जी तेरा की नाम बहन जी? मेरा नाम अमरीक अमरीक कौर है मेरा नाम। हाँ जी अमरीक जी स्वागत है शो दे जी मेरे ख्याल तुसी पहली बारी कॉल कर रहे जी। हाँ जी असि इत्थे टूरिस्ट आए हैं। तुसी टूरिस्ट आए जी उत्थे? हाँ जी हाँ जी। ते पिछों किथों गए जी इत्थों? मैं बोस्टन तो। नहीं इंडिया जो किथों गए जी? मैं लुधियाने तो आए हैं। लुधियाने तो आए हाँ जी अमरीक कौर जी दसो की विचार है असं डिस्कस कर रहे हैं कि अपोजिशन का रोल की होना चाहिए और इन्नी कमजोर क्यों पई दिसदी अपोजिशन? नहीं अपोजिशन बारे नहीं मैं गल कर रही मैं ना स्कूल बारे गल कर रहा सी मैं उन्होंने रोज विचार सुनदी जिंदी इतने आई हूँ। अच्छा जी उन्होंने स्कूल की गल की थी ना उन्होंने बिल्डिंग स्कूल हाँ जी हाँ जी फील्डगंज स्कूल है हाँ जी हाँ 16 नंबर कूचे जी मैं भी उसे पढ़ा के आई हाँ हूँ रिटायर हुई हाँ। ओके ते ओ स्कूल दी ना कोई कोई सुनता नहीं है भी जिन्हों पैसे
ਰਾਜਨੀਤੀ ਵਾਲਾ ਕੋਈ ਮੈਂਬਰ ਲੈ ਲਓ ਚਾਹੇ ਅਫਸਰ ਲੈ ਲਓ, ਕੋਈ ਉਸ ਬਾਰੇ ਕੋਈ ਗੱਲ ਕਰਕੇ ਰਾਜੀ ਨਹੀਂ ਹੈਗਾ। ਮੈਂ ਵੀ ਉੱਥੇ ਪੜ੍ਹਾ ਕੇ ਆਈ ਹਾਂ, ਮੈਨੂੰ ਪਤਾ, ਮੈਂ ਆਪਣੇ ਕੋਲ ਹੀ ਤਰਪਾਲ ਲਾ ਲੈਂਦੀ, ਸਾਰਾ ਕੁਛ ਆਪਣੇ ਕੋਲ ਕਰਦੀ ਸੀ ਤੇ ਸਾਰੇ ਬੱਚਿਆਂ ਦਾ ਅਰੇਂਜਮੈਂਟ ਆਪੇ ਕਰਦੇ। ਉਸ ਸਕੂਲ ਦਾ ਰਿਜ਼ਲਟ ਪਤਾ ਕਿੰਨਾ ਆਉਂਦਾ ਸੀ? 95% ਜਦੋਂ ਕ੍ਰਿਸ਼ਨ ਕੁਮਾਰ ਸੀ ਸਾਡੇ ਡਾਇਰੈਕਟਰ ਸੀਗੇ, ਕਮਿਸ਼ਨ ਕ੍ਰਿਸ਼ਨ ਕੁਮਾਰ। ਤੇ ਤੁਸੀਂ ਤਾਂ ਜੀ ਕਦੋਂ ਉੱਥੋਂ ਹੁਣ ਰਿਟਾਇਰ ਹੋ ਗਏ ਉੱਥੋਂ ਜਾਂ ਤੁਹਾਡੀ ਟ੍ਰਾਂਸਫਰ ਹੋ ਗਈ ਉੱਥੋਂ? ਨਹੀਂ, ਮੈਂ ਉੱਥੇ ਸੀ, ਹੁਣ ਤਾਂ ਮੈਂ ਰਿਟਾਇਰਮੈਂਟ ਲੈ ਲਈ। ਵੈਸੇ ਵਾਅਦਾ ਹੈਗਾ ਸੀ ਇੱਕ ਸਾਲ ਦਾ, ਲਿਆ ਨਹੀਂ ਕਿ ਅਰੇਂਜਮੈਂਟ ਬਹੁਤ ਕਰਨਾ ਪੈਂਦਾ ਸੀ, ਮਿਡ ਡੇ ਮੀਲ ਵੀ। ਪਰ ਤੁਹਾਨੂੰ ਕੀ ਲੱਗਦਾ ਵੀ ਉਸ ਸਕੂਲ ਨੂੰ ਕਿਉਂ ਇੰਨਾ ਨਿਗਲੈਕਟ ਕੀਤਾ ਜਾ ਰਿਹਾ, ਉਹਦੀ ਪਰਵਾਹ ਕਿਉਂ ਨਹੀਂ ਕਰ ਰਹੇ ਲੋਕੀ? ਕੋਈ ਪਰਵਾਹ ਨਹੀਂ ਕਰ ਰਹੇ ਹੈਗੇ, ਤੇ ਜਿਹੜਾ ਵੀ ਨੇਤਾ ਆਉਂਦੇ ਆ ਨਾ, ਜਦੋਂ ਵੋਟਾਂ ਆਉਂਦੀਆਂ ਬਸ ਕਹਿੰਦੇ ਸੀ ਜੇ ਜਿੱਤ ਗਏ ਨਾ ਤੁਹਾਡਾ ਸਕੂਲ ਬਣਾ ਦਾਂਗੇ। ਜਦੋਂ ਵੋਟਾਂ ਆਉਂਦੀਆਂ ਉਦੋਂ ਆਉਂਦੇ ਨੇ, ਨਹੀਂ ਕੋਈ ਨਹੀਂ ਸੀ ਆਉਂਦਾ ਸਾਡੇ ਕੋਲ। ਤੇ ਨਾਲ ਇਹ ਨਾ ਜੰਜ ਘਰ ਮਿੱਤਰ ਜੰਜ ਘਰ ਆ, ਉਹਨਾਂ ਦੇ ਅੰਦਰੋਂ ਵੀ ਆਉਂਦੇ ਨੇ ਰਾਜਨੀਤੀ ਵਾਲੇ ਬੰਦੇ ਕਿੰਨੇ, ਜੇ ਅਸੀਂ ਆ ਕੇ ਕਹਿੰਦੇ ਵੀ ਦੇਖੋ ਹਨਾ ਵੀ ਸਾਡਾ ਕੀ ਹਾਲ ਆ, ਬੱਚਿਆਂ ਦਾ ਕੀ ਭਵਿੱਖ ਆ ਹਨਾ, ਤੇ ਵੀ ਇਹ ਵੀ ਬੱਚੇ ਨੇ ਕਿਸੇ ਦੇ ਹਨਾ, ਤੇ ਕੋਈ ਨੀ ਉਹਨਾਂ, ਉਹ ਕਹਿੰਦੇ ਨੇ ਕੋਈ ਨਾ ਬਾਅਦ ਚ ਗੱਲ ਕਰਾਂਗੇ। ਬਹੁਤ ਬਹੁਤ ਮਿਹਰਬਾਨੀ ਅਮਰੀਕ ਕੌਰ ਜੀ, ਤੁਸੀਂ ਹਾਂ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ। ਤੁਸੀਂ ਇੱਕ ਟੂਰਿਸਟ ਬਤੌਰ ਟੂਰਿਸਟ ਉੱਥੇ ਗਏ ਜੇ, ਫਿਰ ਵੀ ਤੁਸੀਂ ਸਮਾਂ ਕੱਢ ਕੇ ਸਾਨੂੰ ਕਾਲ ਕੀਤੀ, ਬਹੁਤ ਬਹੁਤ ਮਿਹਰਬਾਨੀ। ਜੇ ਸਮਾਂ ਰਿਹਾ, ਜੇ ਤੁਸੀਂ ਉੱਥੇ ਹੋਰ ਟਾਈਮ ਰਹੇ ਤਾਂ ਜ਼ਰੂਰ ਦੁਬਾਰਾ ਵੀ ਕਾਲ ਕਰਿਓ, ਤੁਹਾਡੀ ਕਾਲ ਦਾ ਸਾਨੂੰ ਇੰਤਜ਼ਾਰ ਹੋਊਗਾ। ਹੁਣ ਸਮਾਂ ਖਤਮ ਹੋ ਰਿਹਾ, ਆਪਾਂ ਕੱਲ੍ਹ ਗੱਲ ਕਰਾਂਗੇ ਇੱਕ ਵਾਰ ਫਿਰ ਕਾਂਗਰਸ ਦੀ, ਜਿਸ ਵਿੱਚ ਲੀਡਰਸ਼ਿਪ ਚੇਂਜ ਹੋਣ ਦੇ ਪੂਰੇ ਪੂਰੇ ਅਸਾਰ ਨਜ਼ਰ ਆ ਰਹੇ ਨੇ। ਕੀ ਇਹ ਲੀਡਰਸ਼ਿਪ ਚੇਂਜ ਜਿਹੜੀ ਪੰਜਾਬ ਕਾਂਗਰਸ ਦੇ ਵਿੱਚ ਹੋਣ ਜਾ ਰਹੀ ਆ, ਉਹ ਕਾਂਗਰਸ ਵਾਸਤੇ ਫਾਇਦੇਮੰਦ ਸਾਬਤ ਹੋਏਗੀ ਜਾਂ ਨਹੀਂ, ਇਹ ਮਸਲਾ ਆਪਾਂ ਕੱਲ੍ਹ ਵਿਚਾਰਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।